ਪੀਡੀਆ ਵੇਵਸ ਦੇ ਪਲੇਟਫਾਰਮ ਤੋਂ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ ਆਇਆਂ ਨੂੰ। ਹਮੇਸ਼ਾ ਇਸ ਤਰ੍ਹਾਂ ਆਪ ਸਭ ਦੇ ਲਈ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਜਾਣਕਾਰੀਆਂ ਅਸੀਂ ਸਾਂਝੀਆਂ ਕਰਦੇ ਹਾਂ ਜਿਹੜੇ ਉਹਨਾਂ ਮਨਾਂ ਲਈ ਜਿਹੜੇ ਕਿ ਸਾਰੇ ਖੇਤਰੀ ਇਲਾਕੇ ਦੇ ਵਿੱਚ ਸਥਾਈ ਜਾਂ ਅਸਥਾਈ ਤੌਰ ਦੇ ਉੱਤੇ ਪਹੁੰਚੇ ਹੋਏ ਨੇ, ਥੋੜ੍ਹੇ ਸਮੇਂ ਲਈ ਜਾਂ ਲੰਬੇ ਸਮੇਂ ਲਈ ਘੁੰਮਣ ਫਿਰਨ ਲਈ ਪਹੁੰਚੇ ਹੋਏ ਨੇ। ਉਹਨਾਂ ਨੂੰ ਇੱਥੇ ਜੋ ਕੁਝ ਹੋ ਰਿਹਾ ਉਸ ਦੇ ਬਾਰੇ ਜਾਣਕਾਰੀਆਂ ਤੁਹਾਡੇ ਨਾਲ ਸਾਂਝੀ ਕਰਨ ਦੀ ਮਨਸ਼ਾ ਇਸ ਪ੍ਰੋਗਰਾਮ ਦੇ ਵਿੱਚ ਆਪ ਸਭ ਨਾਲ ਸਾਂਝ ਪੈਂਦੀ ਹੈ। ਔਰ ਅੱਜ ਵੀ ਕੁਝ ਇਸੇ ਪ੍ਰਕਾਰ ਰਹੇਗਾ। ਕੋਈ ਵੀ ਸਮਾਜ ਜਿੱਥੇ ਖਾਸ ਤੌਰ ਦੇ ਉੱਤੇ ਬਹੁ ਨਸਲੀ ਸਮਾਜ ਹੋਵੇ ਔਰ ਇਮੀਗ੍ਰੈਂਟ ਜਿਹੜੀ ਵਸੂ ਆ ਉਹਦਾ ਵੱਡੀ ਪੱਧਰ ਦੇ ਉੱਤੇ ਵਸੇਬਾ ਹੋਵੇ ਤਾਂ ਉੱਥੇ ਇੱਕ ਅਸਥਿਰਤਾ ਦਾ ਆਲਮ ਹਮੇਸ਼ਾ ਹਰ ਵਕਤ ਬਰਕਰਾਰ ਰਹਿੰਦਾ ਹੈ। ਔਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜੇ ਸੀਨੀਅਰਸ ਨੇ ਉਹ ਇੱਕ ਅਲੱਗ ਤਰ੍ਹਾਂ ਦੀ ਮਨੋਦਸ਼ਾ ਦੇ ਵਿੱਚੋਂ ਵਿਚਰਦੇ ਨੇ। ਤਰਾਸਦੀ ਉਦੋਂ ਹੋਰ ਵੀ ਜ਼ਿਆਦਾ ਬੱਤਰ ਹੋ ਜਾਂਦੀ ਹੈ ਜਦੋਂ ਇਹਨਾਂ ਹੀ ਸੀਨੀਅਰਸ ਨੂੰ ਕੁਝ ਕੁ ਸਕੈਮਰ ਠੱਗ ਨੇ ਜਿਹੜੇ ਉਹ ਠੱਗੀ ਲਾਉਣ ਦੀ ਕੋਸ਼ਿਸ਼ ਕਰਦੇ ਆ, ਸਕੈਮ ਕਰਨ ਦੀ ਕੋਸ਼ਿਸ਼ ਕਰਦੇ ਆ। ਬਜ਼ੁਰਗ ਅਵਸਥਾ, ਅਲੱਗ-ਅਲੱਗ ਤਰ੍ਹਾਂ ਦੀਆਂ ਬਿਮਾਰੀਆਂ, ਅਸਥਿਰਤਾ ਦਾ ਆਲਮ, ਆਪਣੇ ਸਰੀਰਕ ਤੇ ਮਾਨਸਿਕ ਸਿਹਤ ਦਾ ਪੂਰੀ ਤਰ੍ਹਾਂ ਬਰਕਰਾਰ ਨਾ ਹੋਣ ਵਾਲੇ ਹਾਲਾਤਾਂ ਦੇ ਵਿੱਚ ਅਕਸਰ ਸੀਨੀਅਰਸ ਨੂੰ ਟਾਰਗੇਟ ਕਰਨਾ ਇਹੋ ਜਿਹੇ ਸਕੈਮਰਸ ਦੇ ਲਈ ਆਸਾਨ ਹੋ ਜਾਂਦਾ ਹੈ। ਸੋ ਇਹੀ ਕਾਰਨ ਹੈ ਕਿ ਉਹ ਲੋਕ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਮਿਹਨਤ ਕਰਨ ਤੋਂ ਉਪਰੰਤ ਇੱਕ ਜ਼ਿੰਦਗੀ ਦੇ ਮੌਕੇ ਦੇ ਉੱਤੇ ਸੀਨੀਅਰ ਸਟੇਜ ਦੇ ਉੱਤੇ ਪਹੁੰਚੇ ਹੁੰਦੇ ਨੇ, ਉਹਨਾਂ ਪਾਸੋਂ ਅਲੱਗ-ਅਲੱਗ ਤਰੀਕਿਆਂ ਦੇ ਰਾਹੀਂ ਉਹਨਾਂ ਦੀ ਪੂਰੀ ਜਮ੍ਹਾਂ ਪੂੰਜੀ ਹੈ ਜੋ ਉਸਨੂੰ ਹਥਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਔਰ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਇਸ ਗੱਲ ਦਾ ਜ਼ਿਕਰ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਾਂਗੇ ਕਿ ਸੀਨੀਅਰਸ ਨੂੰ ਕਿਸ ਤਰ੍ਹਾਂ ਸਕੈਮਰ ਜੋ ਹਨ ਉਹ ਦਿਨ ਦਿਹਾੜੇ ਲੁੱਟਦੇ ਨੇ ਔਰ ਉਹਨਾਂ ਨੂੰ ਪਤਾ ਤੱਕ ਨਹੀਂ ਚੱਲਦਾ। ਔਰ ਇਸ ਦੇ ਲਈ ਅਸੀਂ ਕਿਸ ਪ੍ਰਕਾਰ ਪਰਿਵਾਰਕ ਮੈਂਬਰ ਜਾਂ ਕਮਿਊਨਿਟੀ ਦੇ ਤੌਰ ਦੇ ਉੱਤੇ ਇਸ ਦੇ ਵਿੱਚ ਕਿਸ ਤਰ੍ਹਾਂ ਲਾਮਬੰਦ ਹੋ ਕੇ ਆਪਣੇ ਸੀਨੀਅਰਸ ਨੂੰ ਸਕੈਮਰਸ ਦੇ ਠੱਗਾਂ ਦੇ ਹੱਥੋਂ ठगे जान तो बचा सकते हैं। जी आशन है जी बिल्कुल। इस वक्त जितने भी लोग हमारे साथ हम सफ़र है स्वागत कर रहे हैं आप सभी को www.mwlive.ca पर। और आज हम बातचीत करने जा रहे हैं कि किस तरह से सीनियर्स को टारगेट किया जा रहा है। सीनियर्स टारगेटेड बाय स्कैमर्स है क्या? स्कैमर्स टारगेट करते हैं सीनियर सिटीजन्स को सेवरल रीजंस के लिए, जिसमें शामिल है दे आर मोर ट्रस्टिंग ऑफ अदर्स, especially people who claim to be looking out for them. They often have considerable savings of valuable possessions. This makes them lucrative targets for scammers. वैसे दीदी आजकल देखा जाए तो हमारे जो सीनियर्स हैं वो जिन लोगों के साथ ज़्यादा वक्त बिताते हैं, ज़्यादा रहते हैं, जो लोग उनके वैल्यूएबल्स के बारे में जानते हैं, दे आर द वंस कहते हैं कि ज़्यादा करके उनके वैल्यूएबल्स पे नज़र रखते हैं। जब आप देख लो असिस्टेड लिविंग फैसिलिटीज़ होती है, बिल्कुल असिस्टेड लिविंग फैसिलिटीज़ में किस तरह से सीनियर्स के साथ उनको स्कैम किया जाता है, उनको लूटा जाता है, आई शुड से लूटा जाता है। किस तरह से उनके सेविंग्स के बारे में हर किसी को मालूम होता है। और कई नर्सेस के बारे में भी ये बात बाहर आए निकल कर कि जो उन्हें टेक केयर करते हैं, सीनियर हो जाते हैं, उनको पता नहीं चलता है, उनके पास कैश पैसे होते तो भी नहीं पता चलता है, दे गिव आउट कैश। कई बच्चे जो है जिनको पता है कि पेरेंट्स के पास इतने कैश थे, जब उन्हें मिलने जाते हैं दोबारा तो उनके पास वो कैश नहीं होते हैं। असिस्टेड लिविंग फैसिलिटीज़ में भी आजकल बहुत इस तरह की बातें सुनने को मिलता है। सो जब हम इस स्कैम के बारे में बात करते हैं तो बहुत कुछ बात करते हैं। यूजुअली जो सीनियर्स है ग्रैंड पेरेंट्स है, जो ग्रैंड पेरेंट्स स्कैम है, सीनियर्स को तकरीबन 9.2 मिलियन लास्ट ईयर स्कैमर्स ने लूटा है। 9.2 मिलियन। और किस तरह से आप उन्हें प्रोटेक्ट कर सकते हो इसके बारे में आज बातचीत हम ज़रूर करेंगे। बहुत सारे रीज़न्स हैं, बहुत सारे वजह है, बहुत सारे लोग हैं जो कहते हैं कि इस तरह से हम उन्हें बचा सकते हैं। कारण क्या है लूटने का और किस तरह से इन लूटने वालों को हम सीनियर्स से बचा सकते हैं। आज की बातचीत यही रहेगी। बिल्कुल आशना, तुसी जिहड़ा जिक्र किया ना खास तौर दे ते वडेरी उम्र दे जिहड़े लोग ने ਇਹ ਉਹਨਾਂ ਪਾਸ ਨੈਚੁਰਲੀ ਜ਼ਿੰਦਗੀ ਭਰ ਦੀ ਜਮ੍ਹਾਂ ਪੂੰਜੀ ਹੁੰਦੀ ਹੈ ਕਿਉਂਕਿ ਬਜ਼ੁਰਗ ਹੋ ਕੇ ਤੁਹਾਨੂੰ ਕਿਸ ਤਰ੍ਹਾਂ ਦੀ ਮਦਦ ਦੀ ਜ਼ਰੂਰਤ ਪੈ ਸਕਦੀ ਹੈ, ਕਿੰਨਾ ਲੰਮਾ ਸਮਾਂ ਤੱਕ ਤੁਸੀਂ ਦੁਨੀਆ 'ਤੇ ਰਹਿੰਦਾ ਇਹ ਕਿਸੇ ਨੂੰ ਨਹੀਂ ਪਤਾ ਹੁੰਦਾ। ਔਰ ਪਿਛਲੀ ਜਿਹੜੀ ਜਨਰੇਸ਼ਨ ਹੈ, ਜਿਹੜੇ ਅੱਜ ਦੇ ਦੌਰ ਦੇ ਵਿੱਚ ਬਜ਼ੁਰਗ ਹੋਏ ਹੋਏ ਆ, ਉਹਨਾਂ ਨੂੰ ਬੱਚਤ ਕਰਨ ਦੀ ਆਦਤ ਰਹੀ ਹੈ।
ਉਹ ਇਸ ਤਰ੍ਹਾਂ ਪੱਤੇ ਚੱਟ ਕੌਮ ਨਹੀਂ ਸੀ। ਇਸ ਕਰਕੇ ਉਹਨਾਂ ਨੇ ਆਪਣੀ ਜਿਹੜੀ ਬੱਚਤ ਕੀਤੀ ਹੋਈ ਆ, ਉਸ ਬੱਚਤ ਦੇ ਉੱਤੇ ਹੁਣ ਦੇ ਜਿਹੜੇ, ਚਾਹੇ ਉਹ ਕਈ ਦਫਾ ਲਾਲਚੀ ਰਿਸ਼ਤੇਦਾਰ ਹੁੰਦੇ ਨੇ, ਜਾਂ ਲਾਲਚੀ ਆਪਣੇ ਬੱਚੇ ਹੁੰਦੇ ਨੇ, ਜਾਂ ਲਾਲਚੀ ਕਰਮਚਾਰੀ ਹੁੰਦੇ ਨੇ, ਜਿਨ੍ਹਾਂ ਨੂੰ ਇਹ ਦਿਮਾਗ ਦੇ ਵਿੱਚ, ਜ਼ਹਿਨ ਦੇ ਵਿੱਚ ਸਿਰਫ ਔਰ ਸਿਰਫ ਉਹਨਾਂ ਦੀ ਆਪਣੀ ਇੱਕ ਤਰਫੀ ਸੋਚ ਹੁੰਦੀ ਹੈ ਕਿ ਇਹਨੇ ਕੀ ਕਰਨੇ ਆ। ਮੈਂ ਕਈਆਂ ਦੇ ਮੂੰਹੋਂ ਇਹ ਗੱਲ ਸੁਣੀ ਆਸ਼ਾ ਨਾ ਆਪ, ਲੈ ਹੁਣ ਬੁੜੇ ਹੋ ਗਏ, ਇਹਨਾਂ ਨੂੰ ਪੈਸਿਆਂ ਦੀ ਕੀ ਲੋੜ ਆ, ਸਾਨੂੰ ਦੇ ਦੇਣ। आई वाज शॉक्ड। यस, वैसे सीनियर्स के जो लूटने वाला जो सिलसिला है वो घरों से शुरू होती है। बिल्कुल। लोग अपने सीनियर्स के पेंशन चेक जो आते हैं उसको भी साइन करा के कहते ले जाते हैं, कहते हैं जी चेक साइन करो, और फिर उसके बाद में वो अपने अकाउंट्स में डिपॉजिट कर देते हैं। सीनियर्स उनके घर पे रहते हैं और खाना वगैरह तो मिल जाता है, लेकिन उनके जो ऊपर के खर्चे होते हैं, जैसे ऑफ द काउंटर जो दवाइयाँ लेना होता है या और कोई जो वो अपने लग्जरी एक्सपेंस करना चाहते हैं, तो अगर बच्चों से पैसे भी मांगते तो कहते केड़े कौन से पैसे, मुढ़लियां लोड़ां दे लिए भी दे के राजी। कहते पेंशन वाला जो चेक आया था उसमें तो आपका किराया ही निकल गया, तो पैसे किस चीज़ के लिए चाहिए आपको। दीज आर द थिंग्स दैट वी हियर फ्रॉम द सीनियर्स के हमारे घरों से शुरू होते। घर से बच्चे जब पेंशन का जो चेक है वो साइन करा के ले जाते हैं, उसके बाद वो चेक का एक पैनी सीनियर्स को नहीं पता चलता है। कुछ बच्चे जो अच्छे होते हैं वो 200-300 लाकर कैश दे देते हैं, लेकिन जो और पैसे होते हैं वो सारे सीनियर्स के पास से लेकर लूट कर खा लिया जाता है। आजकल आशा ने एक गल होर हुई है तरक्की। हाँ जी। ਕਹਿੰਦੇ ਸੀਨੀਅਰ ਦੇ ਨਾਲ ਜੁਆਇੰਟ ਅਕਾਊਂਟ ਖੁਲਾ ਲੈਂਦੇ ਆ, ਡਾਇਰੈਕਟ ਡਿਪੋਜ਼ਿਟ ਕਰਾ ਲੈਂਦੇ ਆ। ਵਾਓ। ਜਿਹੜੀ ਉਹਨਾਂ ਦੀ ਸੀਨੀਅਰਸ ਦੀ ਪੈਨਸ਼ਨ ਆ ਉਹ ਸਿੱਧੀ ਬੈਂਕ 'ਚ ਜਾਂਦੀ ਹੈ। ਹਾਂ ਹਾਂ। ਔਰ ਉਹਨਾਂ ਨੂੰ ਜੇ ਕਿਤੇ ਚਾਹੀਦੇ ਹੁੰਦੇ ਆ, ਹਾਂ ਹਾਂ, ਇੰਨੇ ਮਤਲਬ ਊਟ ਪਟਾਂਗ ਬਹਾਨੇ ਲਗਾਏ ਜਾਂਦੇ ਆ ਹਾਂ ਹਾਂ, ਕਿ ਹੁਣ ਜੇ ਤਾਂ ਸੀਨੀਅਰ ਨੂੰ ਚੈੱਕ ਆਵੇ ਘਰੇ ਤਾਂ ਉਹਨਾਂ ਨੂੰ ਪਤਾ ਹੋਵੇ। ਕਈਆਂ ਨੂੰ ਤਾਂ ਮਸ਼ੀਨ ਦੇ ਵਿੱਚ ਹੀ ਚੈੱਕ ਜਮ੍ਹਾਂ ਕਰਾ ਦਿੰਦੇ ਆ, ਕਰਦੇ ਨੇ। ਸੀਨੀਅਰਸ ਨੂੰ ਪਤਾ ਵੀ ਨਹੀਂ ਹੁੰਦਾ। ਹਾਂਜੀ। ਬੀਬੀ ਨੂੰ ਤਾਂ ਭੁੱਲਣ ਦੀ ਬਿਮਾਰੀ ਹੈ, ਬੀਬੀ ਭੁੱਲ ਗਈ ਹੋਏਗੀ, ਤੂੰ ਚੈੱਕ ਹਜੇ ਆਇਆ ਨਹੀਂ। ਹਾਂਜੀ। ਬੇ ਪੁੱਤ ਹਰ ਮਹੀਨੇ ਆਉਂਦਾ। ਕਈ ਵਾਰ ਬੀਬੀ ਸ਼ਰਮ ਦੀ ਮਾਰੀ ਚੁੱਪ ਕਰ ਜਾਂਦੀ ਹੈ, ਪਰ ਔਲਾਦ ਇਸ ਤਰ੍ਹਾਂ ਦੀ ਬੇਸ਼ਰਮ ਹੋਈ ਹੁੰਦੀ ਹੈ, ਕਈ ਪੁੱਤ ਵੀ ਕਈ ਨੂੰਹਾਂ ਵੀ, ਕਿ ਉਹਨਾਂ ਨੂੰ ਇਹ ਕਹਿੰਦੇ ਹੋਏ ਝਿਜਕ ਨਹੀਂ ਹੁੰਦੀ, ਕੋਈ ਨਾ ਆਇਆ ਨਹੀਂ ਹੈਗਾ, ਹੋ ਸਕਦਾ ਸਰਕਾਰੀ ਦਫ਼ਤਰ ਦੇ ਵਿੱਚ ਜਾਂ ਡਾਕ 'ਚ ਗੁੰਮ ਗਿਆ ਹੋਣਾ। ਇਸ ਤਰ੍ਹਾਂ ਦੇ ਬਹਾਨੇ ਲਗਾਉਂਦੇ ਆ। ਅਰੇ ਬਜ਼ੁਰਗ ਦੱਸਦੇ ਆ, ਕਹਿੰਦੇ ਫਿਰ ਸੋਚੀਦਾ ਵੀ ਚੁੱਪ ਕਰ ਜਾਈਦਾ, ਅਸੀਂ ਕਿਹੜਾ ਮਰ ਕੇ ਨਾਲ ਲੈ ਜਾਣੇ ਨੇ, ਉੱਥੇ ਆਇਆ ਵੀ ਤਾਂ ਇਹਨਾਂ ਨੂੰ ਦੇਣਾ। ਪਰ ਲਾਲਚ ਜਿਹੜੇ ਗ੍ਰਸਤ ਹੋਏ ਹੋਏ ਜਿਹੜੇ ਨੇ, ਇਹ ਵੀ ਸਕੈਮ ਆ ਸ਼ਾ ਨਾ। ਇਹ ਇਮੋਸ਼ਨਲੀ ਸਭ ਤੋਂ ਵੱਡਾ ਸਕੈਮ ਹੈ ਕਿ ਤੁਹਾਡੀ ਕੁਛ ਵੀ ਜਿਹੜੀ ਤੁਹਾਡੀ ਕੀ ਕਹਿੰਦੇ ਨੇ ਆਪਣੀ ਧਨ ਰਾਸ਼ੀ ਪੂੰਜੀ ਹੈ, ਉਹਦੇ ਉੱਤੇ ਤੁਹਾਡੀ ਔਲਾਦ ਵੀ ਆਪਣੀ ਨਿਗਾਹ ਰੱਖੇ। ਔਰ ਬਹੁਤ ਬੱਚੇ ਨੇ ਇਹੋ ਜਿਹੇ ਜਿਨ੍ਹਾਂ ਨੂੰ ਪਤਾ ਵੀ ਇਹਨਾਂ ਨੇ ਕਿਹੜਾ, ਇਹਨਾਂ ਨੇ ਸਾਨੂੰ ਹੀ ਦੇਣਾ, ਦੇ ਡੋਂਟ ਡੂ ਇਟ। ਪਰ ਬਹੁਤ ਸਾਰੇ ਲੋਕ ਵਿੱਚ ਇਹੋ ਜਿਹੇ ਵੀ ਨੇ ਜਿਹੜੇ ਕਿ ਬਜ਼ੁਰਗਾਂ ਨੂੰ ਇਸ ਹੱਦ ਤੱਕ ਸਕੈਮ ਕਰਦੇ ਆ, ਕੁਛ ਪੁੱਛੋ ਨਾ। ਕਈ ਦਫਾ ਤਾਂ ਗਿਣਤੀ ਮਿਣਤੀ ਵੀ ਗੱਤ ਵੱਧ ਕਰ ਦਿੰਦੇ ਆ ਨਾ। ਮਹਿੰਗਾਈ ਵੱਧ ਗਈ, ਇਸ ਕਰਕੇ ਸਰਕਾਰ ਨੇ ਪੈਨਸ਼ਨ ਘਟਾਤੀ। ਸਰਕਾਰ ਨੇ ਪੈਨਸ਼ਨ ਘਟਾਤੀ। ਇਹ ਵੀ ਰਿਪੋਰਟ ਪਹੁੰਚੀ ਹੈ ਕਿ ਕਹਿੰਦੇ ਆ ਵੀ ਨਹੀਂ, ਇਸ ਸਾਲ ਮਹਿੰਗਾਈ ਬਹੁਤਾ, ਫਲਾਣੀ ਤੋਂ ਜੰਗ ਲੱਗ ਗਈ, ਇਸ ਕਰਕੇ ਚੈੱਕ ਆਉਣੇ ਨਹੀਂ, ਪੈਨਸ਼ਨ ਆਉਣੀ ਨਹੀਂ ਗੀ। ਔਰ ਜਦੋਂ ਉਹ ਕਿਸੇ ਹੋਰ ਨਾਲ ਗੱਲ ਕਰਦੇ ਆ ਤਾਂ ਉੱਥੇ ਇੱਕਦਮ ਗੱਲ ਪਤਾ ਚੱਲ ਜਾਂਦੀ ਆ ਦੂਸਰਿਆਂ ਨੂੰ ਵੀ, ਤੇ ਕਈ ਦਫਾ ਸ਼ਰਮ ਦੇ ਮਾਰੇ ਹੋਏ ਮਾਪੇ ਕੁਝ ਬੋਲਦੇ ਨਹੀਂ, ਇਸ ਨੁਕਤੇ ਤੇ ਗੱਲ ਹੀ ਨਹੀਂ ਕਰਦੇ। ਔਰ ਬਹੁਤ ਸਾਰੀਆਂ ਜਿਹੜੀਆਂ ਮਾਤਾਵਾਂ ਨੇ ਖਾਸ ਤੌਰ ਦੇ ਤੇ ਆਪਣੇ ਮਾਸ਼ਰੇ ਦੇ ਵਿੱਚ ਆਸ਼ਾ ਨਾ, ਉਹ ਲੁਕਾਉਂਦੀਆਂ ਨੇ, ਫਿਰ ਜੀ ਉਹ ਸ਼ਰਮਿੰਦਗੀ ਦੀਆਂ ਮਾਰੀਆਂ ਲੁਕਾਉਂਦੀਆਂ ਨੇ ਇਸ ਗੱਲ ਨੂੰ। ਉਹ ਫਿਰ ਅੰਦਰੇ ਅੰਦਰ ਜਿਹੜੀ ਆ ਇੱਕ ਤਰੀਕੇ ਨਾਲ ਧੁਖਣਾ ਹੀ ਹੋ ਜਾਂਦਾ ਕਿ ਤੁਹਾਡੀ ਆਪਣੀ ਔਲਾਦ ਵੀ ਪੈਸਿਆਂ ਪਿੱਛੇ ਜਿਹੜੇ ਤੁਸੀਂ ਉਹਨਾਂ 'ਤੇ ਖਰਚਣੇ ਹੁੰਦੇ ਆ ਜ਼ਿਆਦਾਤਰ, ਜਾਂ ਉਹਨਾਂ ਦੇ ਜਵਾਕਾਂ ਦੇ ਉੱਤੇ ਖਰਚ ਦੋਗੇ, ਉਸ ਦੇ ਪਿੱਛੇ ਉਹਨਾਂ ਨੂੰ ਇਸ ਤਰ੍ਹਾਂ ਦਾ ਸਕੈਮ ਕਰ ਰਹੀ ਹੈ। बिल्कुल, इट्स वेरी वेरी फ्रस्ट्रेटिंग जब हम सुनते हैं कि हमारे सीनियर्स को स्कैम कर दिया गया है। सो मेनी ऑफ अस वी लव आवर सीनियर्स, वेल वी ऑल शुड लव आवर सीनियर्स, लेकिन कहीं पर हम देखते हैं कि बच्चे ही सीनियर्स को पेंशन का जो चेक है उसको लूट लेते हैं। कई असिस्टेड लिविंग फैसिलिटीज़ वाले कहते हैं कि अगर सीनियर के पास कोई कैश अमाउंट है या सीनियर के अकाउंट में कितने पैसे हैं ये जान जाते हैं, तो फिर उनसे जी डोनेशंस लेने हैं, उनके पास जाकर चैरिटी वगैरह खैराती संस्था जो है वो बहुत ज़्यादा इन चीज़ों में स्मार्ट हो चुके हैं।
सीनियर्स को किस तरह से स्कैम से बचा सकते हैं? ऑलवेज अपने सीनियर्स को ये बात ज़रूर बताओ कि कोई भी आपसे अगर आपका अकाउंट नंबर किसी तरह के, चाहे बैंक का अकाउंट नंबर हो या किसी भी इंश्योरेंस का या फंड्स का, जहाँ पर आपके फंड्स है, पैसे है, जहाँ पर आपने अपने पैसे इकट्ठे किए हुए हैं, उनके अकाउंट नंबर्स मांगे तो नेवर गिव इट। अपना सोशल सिक्योरिटी नंबर जो है वो किसी को कभी भी मत देना। मदर्स मेडन नेम लोगों को बताने की ज़रूरत नहीं है, आपके रिश्तेदारों को पता है, लेकिन अगर कोई फ़ोन करके आपका मदर्स मेडन नेम चाहते हैं, बिल्कुल नहीं, क्योंकि हमारे सरकार, हमारे गवर्नमेंट में हम लोगों के ज़्यादा करके आइडेंटिटी पासवर्ड जो है वो मदर्स मेडन नेम है। सो मेक श्योर करो कि आपने अपने मदर्स का मेडन नेम जो है वो कभी भी किसी को मत बताओ। पासवर्ड्स आपके जो होते हैं वो आपके लिए होते हैं। सेव इट फॉर योरसेल्फ, नेवर गिव इट आउट टू एनीबडी। कोई भी आइडेंटिफाइंग इन्फॉर्मेशन है आपकी जिससे आपको आइडेंटिफाई कर सके लोग, वो इन्फॉर्मेशन कभी किसी को बाहर नहीं देना चाहिए। और अगर आपको कुछ लगे कि ये सस्पेक्टेड कॉल्स है, मुझे कभी कभी कॉल्स आते हैं, कहते हैं जी हम फलाना था से बोल रहे हैं, एंड आई जस्ट से व्हाई आर यू कॉलिंग मी, कैन यू सेंड मी अ लेटर। क्योंकि पता नहीं चलता है कि कौन किसको रिप्रेजेंट करके कहाँ पर कौन सी इंफॉर्मेशन आपसे ले जाएंगे। सो अगर आप कोई सस्पेक्टेड स्पैम नंबर देखते हैं, आपको उठाने की ज़रूरत नहीं है, डोंट आंसर दोस कॉल्स। और अगर किसी ने आपको मैसेज छोड़ा है तो ठीक है, अगर आप उनको जानते हो, पहचानते हो, आपके लिए ये ज़रूरी है, देन यू कॉल बैक, अदरवाइज दे नो दैट यू आर नॉट गोना आंसर सस्पेक्टेड स्पैम कॉल्स। कई लोग अपने फ़ोन्स में अननोन नंबर्स, प्राइवेट नंबर्स भी कर देते हैं ब्लॉक। सो डोंट लुक एट दोज नंबर्स, डोंट इवन ट्राई टू आंसर दोज नंबर्स। वापस आते हैं जी कुछ व्यापारिक संदेशों के बाद। Plan Insurance ਕੋਲੋਂ ਲਓ ਲਾਈਫ ਇੰਸ਼ੋਰੈਂਸ ਤੇ ਸੁਪਰ ਵੀਜ਼ਾ ਇੰਸ਼ੋਰੈਂਸ ਦੀਆਂ ਬੈਸਟ ਆਪਸ਼ਨਸ। ਇੱਕ ਕਲੇਮ ਆਉਣ ਦੀ ਸੂਰਤ ਵਿੱਚ ਤੁਹਾਨੂੰ ਸਟੈਪ ਬਾय ਸਟੈਪ ਗਾਈਡ ਵੀ ਕਰਦੇ ਹਾਂ। ਜੇ ਤੁਸੀਂ ਵਿਜ਼ਿਟਰ ਜਾਂ ਸੁਪਰ ਵੀਜ਼ਾ ਇੰਸ਼ੋਰੈਂਸ ਦਾ ਕੋਟ ਲੈਣਾ ਹੈ ਤਾਂ ਤੁਸੀਂ ਇਹਨਾਂ ਨੂੰ ਸਿਰਫ ਵਿਜ਼ਿਟਰ ਦੇ ਏਜ ਟੈਕਸ ਕਰੋ 6043632200 ਤੇ। ਇਹ ਮਿੰਟਾਂ ਵਿੱਚ ਤੁਹਾਨੂੰ ਸਾਰੀਆਂ ਮੇਜਰ ਕੰਪਨੀਆਂ ਦੇ ਕੋਟ ਭੇਜ ਦੇਣਗੇ। ABC ਅਲਬਰਟਾ ਦੇ ਨਾਲ ਟੋਰਾਂਟੋ ਵਿੱਚ ਵੀ ਸਰਵਿਸ ਪ੍ਰੋਵਾਈਡ ਕਰਵਾਉਂਦੇ ਹਾਂ। सही इंश्योरेंस प्लान डिजाइन करवाने ਲਈ कॉल करो प्लान इंश्योरेंस ਦੇ ਅਮਰਿੰਦਰ ਨੱਡਾ ਨੂੰ 6043632200 6043632200 और विजिट planinsurance.ca। ਘਰ ਖਰੀਦਣਾ ਚਾਹੁੰਦੇ ਹੋ ਜਾਂ ਘਰ ਵੇਚਣਾ ਚਾਹੁੰਦੇ ਹੋ, ਫਾਈਨ ਪ੍ਰਿੰਟਸ ਨੂੰ ਪੜ੍ਹਨਾ ਤੇ ਸਮਝਣਾ ਅਤਿਅੰਤ ਜ਼ਰੂਰੀ ਹੈ। ये सिर्फ और सिर्फ भरोसेमंद रियल्टर ही कर सकते हैं। घर बेचन ਦਾ ਮਨ ਬਣਾਇਆ ਜਾਂ ਘਰ ਖਰੀਦਣਾ ਚਾਹੁੰਦੇ ਹੋ, ਸਹੀ ਤੇ ਭਰੋਸੇਯੋਗ ਸਲਾਹ ਦੇ ਲਈ ਕਾਲ ਕਰੋ 30 ਸਾਲ ਦਾ ਤਜਰਬਾ ਰੱਖਣ ਵਾਲੀ ਰੀਅਲਟਰ ਕੁਲਜੀਤ ਕੌਰ ਨੂੰ। SRS Panorama Realty 6047679992 604 767 9992 ਕੁਲਜੀਤ ਕੌਰ। ਮਿੱਤਰਾਂ ਦੇ ਫੰਕਸ਼ਨ ਤੇ ਰਾਤੀ ਲੱਗੀਆਂ ਮਹਿਫਲਾਂ, ਰਿਫਲੈਕਸ਼ਨ ਬੈਂਕਟ ਹਾਲ ਤੇ ਨਾਰੇ। Reflection Banquet and Convention Center, a new and best hall in Surrey. Modern, elegant, top class, big patios के साथ, best food, lots of variety. You want to give the best to your guests? Party book करो Reflection Banquet and Convention Center ते 604-618-5114 6638 152 A Street, Surrey. Reflection Banquet and Convention Center. ਘਰ ਦਾ ਪਲਾਨ ਤੇ ਬਣ ਗਿਆ, ਟੂਟੀਆਂ ਤੇ ਟੱਬ ਕਿੱਥੋਂ ਲੈਣੇ ਆ ਸ਼ੇਰਿਆ? ਸਰਦਾਰ ਨਾਰਥ ਅਮਰੀਕਾ ਦਾ ਸਭ ਤੋਂ ਵੱਡਾ ਤੇ ਸਭ ਤੋਂ ਸੋਹਣਾ ਸ਼ੋਰੂਮ ਹੈ HD ਪ੍ਰੋਡਕਟ। ਇਹ ਤਾਂ ਬਿਨਾਂ ਕਿਤੇ ਹੋਰ ਗੱਲ ਨਹੀਂ ਬਣਨੀ। ਕਮਾ ਓਏ ਫੋਨ 604 231 9592। ਹੁਣੇ ਲਓ ਸਰਦਾਰ 604 231 9592। ਆਪਣੇ ਡ੍ਰੀਮ ਹਾਊਸ ਵਿੱਚ ਬਾਥਰੂਮ ਅਤੇ ਕਿਚਨ ਦੀ ਯੂਨੀਕ ਲੁੱਕ ਵਾਸਤੇ ਇੱਕ ਗੇੜਾ HTA ਦੇ ਸ਼ੋਰੂਮ ਸਿੰਪਸਨ ਅਤੇ ਬ੍ਰਿਜਪੋਰਟ ਦੇ ਕਾਰਨਰ ਤੇ ਜ਼ਰੂਰ ਮਾਰੋ। ਕਾਲ HTA 604-231-9592।
बिरयानी गोट कढ़ाई निहारी चिकन कढ़ाई बारबेक्यू बीफ कबाब ਓਏ ਆਹ कढ़ाई ਕਿਹੜਾ ਖਾਣ ਪੀਣ ਦਾ ਮੰਤਰ ਪੜ ਰਹੀ ਹੈ? ਇਹ ਮੰਤਰ ਹਾਊਸ ਆਫ ਚਿਕਨ ਦੇ ਡਿਸ਼ਸ ਦਾ ਹੈ, ਚਾਹੇ वो बिरयानी हो या फिर गोट कढ़ाई। कल दे डिनर भूल नहीं सकती, अभी भी हाथों से खुशबू नहीं जा रही। ਹਾਂ ਮੈਂ ਵੀ ਸੁਣਿਆ ਹਾਊਸ ਆਫ ਚਿਕਨ ਦਾ ਕ੍ਰਿਸਪੀ ਗ੍ਰਿਲਡ ਚਿਕਨ ਜਾਂ ਫਿਰ ਤੰਦੂਰੀ ਚਿਕਨ, ਵਿੰਗਸ, 버ਗਰ, ਪੈਰੀ ਪੈਰੀ ਬਹੁਤ ਹੀ ਸਵਾਦ ਨੇ। ਪਹੁੰਚੋ 8223 120th ਸਟਰੀਟ ਡਾਟ ਵਾਲੇ ਪਾਸੇ। ਟੈਲੀਫੋਨ ਨੰਬਰ 2364661119। ਇੱਕ ਵਾਰੀ ਹਾਊਸ ਆਫ ਚਿਕਨ ਦੀ ਬਿਰਿਆਨੀ ਖਾਓਗੇ, ਪਾਕਿਸਤਾਨ ਦੀ ਬਿਰਿਆਨੀ ਭੁੱਲ ਜਾਓਗੇ। ਹਾਊਸ ਆਫ ਚਿਕਨ। ਮੀਡੀਆ ਵੇਜ਼ ਦੇ ਪਲੇਟਫਾਰਮ ਤੋਂ ਜੀ ਪ੍ਰੋਗਰਾਮ ਆਪ ਸਭ ਤੱਕ ਪਹੁੰਚਾਉਣ ਦੇ ਵਿੱਚ ਸਾਡੇ ਸਹਿਯੋਗੀ ਨੇ ਫੈਮਿਲੀ ਕੇਅਰ ਫਾਰਮੇਸੀ। ਕਮਿਊਨਿਟੀ ਦੀ ਆਪਣੀ ਫਾਰਮੇਸੀ ਹੈ ਜਿੱਥੋਂ ਤੁਸੀਂ ਹਰ ਪ੍ਰਕਾਰ ਦੀ ਦਵਾਈ ਬੂਟੀ, ਵਿਟਾਮਿਨ, ਸਪਲੀਮੈਂਟਸ ਲੈ ਸਕਦੇ ਹੋ। ਹਰਬਲ ਮੈਡੀਸਿਨਸ ਵੀ ਅਵੇਲੇਬਲ ਨੇ। ਹੋਮੋਪੈਥਿਕ ਡਾਕਟਰ ਵੀ ਮੁਹੱਈਆ ਕਰਵਾਉਂਦੇ ਨੇ। ਹਫਤੇ ਦੇ 7 ਦਿਨ ਖੁੱਲ੍ਹੀ ਰਹਿਣ ਵਾਲੀ ਫੈਮਿਲੀ ਕੇਅਰ ਫਾਰਮੇਸੀ ਦੀਆਂ 3 ਲੋਕੇਸ਼ਨਸ ਨੇ, ਸਰੀ, ਡਾਲਟਾ ਤੇ ਵਾਈਟ ਰੌਕ ਵਿਖੇ। 6045811900 ਦੇ ਉੱਤੇ ਕਰ ਸਕਦੇ ਹੋ ਜੀ ਕਾਲ। ਬਾਕੀ ਪਾਇਲਚਾਟ ਹਾਊਸ ਪ੍ਰੋਗਰਾਮ ਦੇ ਸਪਾਂਸਰ ਨੇ। ਸਰੀ ਦਾ ਪਹਿਲਾ ਰੈਸਟੋਰੈਂਟ ਆ ਜਿਹੜਾ 24 ਘੰਟੇ ਖੁੱਲ੍ਹਦਾ ਹੈ ਆਪ ਸਭ ਦੀ ਸਹੂਲਤ ਦੇ ਲਈ, ਔਰ ਪਾਇਲ ਬਿਜ਼ਨਸ ਸੈਂਟਰ ਵਿਖੇ ਹੈ। ਤੁਸੀਂ ਵੀ ਅੱਧੀ ਰਾਤ ਪਹਿਰ ਦੇ ਤੜਕੇ ਖਾਣੇ ਦਾ ਆਨੰਦ ਮਾਣਨਾ ਚਾਹੁੰਦੇ ਹੋ, ਖਾਣੇ ਆਰਡਰ ਕਰੋ ਜਾਂ ਬੈਠ ਕੇ ਖਾਣੇ ਦਾ ਆਨੰਦ ਮਾਣੋ। ਪਾਇਲ ਚਾਟ ਹਾਊਸ ਤੇ 6045961990। 100 ਬੰਦੇ ਦੀ ਕੇਟਰਿੰਗ ਦੇ ਲਈ ਹਰਨੇਕ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ 6045187444 ਤੇ। ਬਾਕੀ ਕੰਮ ਦੀ ਤਲਾਸ਼ ਦੇ ਵਿੱਚ ਤੁਹਾਡਾ 1 ਸਾਲ ਦਾ ਤਜਰਬਾ ਰੱਖਣ ਵਾਲੇ ਟਰੱਕ ਡਰਾਈਵਰ ਵੀਰਾਂ ਦੇ ਲਈ ਬੜਾ ਬਿਹਤਰੀਨ ਮੌਕਾ ਹੈ। ਕੰਪਨੀ ਨੂੰ ਲੋਕਲ ਤੇ ਲੌਂਗ ਹਾਲ ਟਰੱਕ ਡਰਾਈਵਰ ਚਾਹੀਦੇ ਨੇ। ਲੌਂਗ ਹਾਲ ਡਰਾਈਵਰਸ ਨੂੰ 70 ਸੈਂਟ ਪ੍ਰਤੀ ਮੀਲ ਦੇ ਹਿਸਾਬ ਦੇ ਨਾਲ ਪੇ ਕੀਤਾ ਜਾਏਗਾ। ਟੈਲੀਫੋਨ ਨੰਬਰ ਹੈ 6047254259। ਫੌਜਦਾਰੀ ਮੁਕੱਦਮਾ ਪੈ ਗਿਆ ਤਾਂ ਚਾਰਜਸ ਦਾ ਸਾਹਮਣਾ ਕਰਿਓ ਸੈਕਸ਼ੂਅਲ ਅਸੌਲਟ, ਥੈਫਟ ਤੇ ਡਰਾਈਵਿੰਗ ਅਫੈਂਸਿਸ ਵਰਗਿਆਂ ਦਾ, ਤਾਂ ਕ੍ਰਿਮੀਨਲ ਲਾਇਰ ਗਗਨ ਨਾਹਲ ਨੂੰ 6045274769 ਦੇ ਉੱਤੇ ਸੰਪਰਕ ਕਰ ਸਕਦੇ ਹੋ। ਇਹ BC, ਅਲਬਰਟਾ, ਮੈਨੀਟੋਬਾ ਤੇ ਅੰਟਾਰੀਓ 4 ਸੂਬਿਆਂ ਦੇ ਵਿੱਚ ਬੜੇ ਪੇਚੀਦਾ ਕੇਸ ਜਿੱਤ ਕੇ ਆਪਣੇ ਕਲਾਇੰਟਸ ਨੂੰ ਦੇ ਚੁੱਕੇ ਨੇ ਕ੍ਰਿਮੀਨਲ ਲਾਇਰ ਗਗਨ ਨਾਹਲ। ਇਹਨਾਂ ਦਫ਼ਤਰ ਦਾ ਪਤਾ ਹੈ 6625 152 A ਸਟਰੀਟ। ਟੈਲੀਫੋਨ ਨੰਬਰ ਹੈ 6045274769। ਕ੍ਰਿਮੀਨਲ ਲਾਇਰ ਗਗਨ ਨਾਹਲ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ। ਬਾਕੀ ਇਸ ਦੇ ਨਾਲ ਦੱਸ ਦਈਏ ਜੀ, ਘਰ ਨਵਾਂ ਬਣਾ ਰਹੇ ਹੋ, ਰੈਨੋਵੇਟ ਕਰ ਰਹੇ ਹੋ, ਬਿਹਤਰੀਨ ਘਰ ਦੇ ਵਿੱਚ ਤੁਸੀਂ ਆਪਣੇ ਸਮਾਨ ਲਗਾਉਣਾ ਹੈ ਤਾਂ ਹਾਈ ਐਂਡ ਬ੍ਰਾਂਡ ਨੇਮਸ ਨੂੰ ਕੈਰੀ ਕਰਨ ਵਾਲੇ ਲੁਰ ਮਿਲਣ ਦਾ ਮਸ਼ਹੂਰ ਨਾਮ HTA ਪ੍ਰੋਡਕਟਸ ਦੇ ਸ਼ੋਰੂਮ ਦੇ ਵਿੱਚ ਜ਼ਰੂਰ ਇੱਕ ਗੇੜਾ ਬਣਦਾ ਹੈ। ਇਹਨਾਂ ਦੇ ਸ਼ਾਨਦਾਰ ਸ਼ੋਰੂਮਸ ਰਿਚਮੰਡ, ਵੈਨਕੂਵਰ ਤੇ ਸਰੀ ਵਿਖੇ ਨੇ। ਸ਼ੋਰੂਮ 'ਚ ਜਾਓ, ਚੱਲਦੇ ਪ੍ਰੋਡਕਟ ਤੁਸੀਂ ਦੇਖੋ, ਪਸੰਦ ਕਰੋ, ਆਪਣੇ ਘਰ ਦੇ ਵਿੱਚ ਲਗਵਾਓ। HTA ਪ੍ਰੋਡਕਟਸ ਬੜੇ ਆਲਾ ਦਰਜੇ ਨੇ ਔਰ ਹਾਈ ਐਂਡ ਬ੍ਰਾਂਡ ਨੇਮਸ ਨੂੰ ਕੈਰੀ ਕਰਦੇ ਨੇ। ਬੈਸਟ ਪ੍ਰਾਈਸ ਦਿੰਦੇ ਨੇ, ਸਰਵਿਸ ਲਾਜਵਾਬ ਨੇ। ਔਰ HTA ਪ੍ਰੋਡਕਟਸ ਦੇ ਸ਼ੋਰੂਮ ਰਿਚਮੰਡ, ਵੈਨਕੂਵਰ ਤੇ ਸਰੀ ਵਿਖੇ ਨੇ। ਔਰ HTA ਪ੍ਰੋਡਕਟਸ ਦੇ ਮੁਤਲਕ ਹੋਰ ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਦੇ ਲਈ ਤੁਸੀਂ ਸਾਬੀ ਔਲਖ ਹੋਰਾਂ ਨੂੰ ਸੰਪਰਕ ਕਰ ਸਕਦੇ ਹੋ। ਔਰ ਸਾਬੀ ਔਲਖ ਹੋਰਾਂ ਦਾ ਟੈਲੀਫੋਨ ਨੰਬਰ 6047285339 ਹੈ। 604728 5339 ਦੇ ਉੱਤੇ ਕਾਲ ਕਰ ਸਕਦੇ ਹੋ। HTA ਪ੍ਰੋਡਕਟਸ ਸਾਡੇ ਪ੍ਰੋਗਰਾਮ ਨੂੰ ਆਪ ਸਭ ਤੱਕ ਪਹੁੰਚਾ ਰਹੇ ਨੇ ਔਰ ਪ੍ਰੋਗਰਾਮ ਦੇ ਸਪਾਂਸਰ ਨੇ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਚੱਲ ਰਹੀ ਹੈ ਸੀਨੀਅਰਸ ਦੇ ਨਾਲ ਕਿਸ ਪ੍ਰਕਾਰ ਸਕੈਮਸ ਨੇ ਜਿਹੜੇ ਹੁੰਦੇ ਨੇ ਔਰ ਵੱਡੀ ਪੱਧਰ ਦੇ ਉੱਤੇ ਹੁੰਦੇ ਆ, ਜਿਸ ਦੇ ਵਿੱਚ ਜ਼ਿਆਦਾਤਰ ਭਾਵਨਾਵਾਂ ਨੂੰ ਦਾਅ ਦੇ ਉੱਤੇ ਲਗਾ ਕੇ ਜਾਂ ਉਹਨਾਂ ਦੀ ਮਾਨਸਿਕ ਤੇ ਸਰੀਰਕ ਸਿਹਤ ਹੈ ਜਿਹੜੀ ਉਸ 'ਤੇ ਬਹੁਤਾ ਜ਼ਿਆਦਾ ਮਜ਼ਬੂਤ ਨਾ ਹੋਣ ਦੇ ਕਾਰਨ ਉਹਨਾਂ ਤੋਂ ਫਾਈਨੈਂਸ਼ੀਅਲ ਜਿਹੜਾ ਗੇਨ ਹੈ ਉਹ ਪ੍ਰਾਪਤ ਕੀਤਾ ਜਾਂਦਾ ਹੈ। ਭਾਵ ਉਹਨਾਂ ਦੀ ਜ਼ਿੰਦਗੀ ਭਰ ਦੀ ਜਮ੍ਹਾਂ ਪੂੰਜੀ ਹੈ ਜਿਹੜੀ ਉਸ ਨੂੰ ਹਥਿਆਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ, ਹਥਿਆਉਣ ਦੀ ਜਿਹੜੀ ਮਨਸ਼ਾ ਹੱਥ ਕੀਤੇ ਗਏ ਜਿਹੜੇ ਸਕੈਮਸ ਨੇ ਉਹਨਾਂ ਦਾ ਵੱਡੀ ਪੱਧਰ ਦੇ ਉੱਤੇ ਜ਼ਿਕਰ ਆਉਂਦਾ ਹੈ। ਔਰ ਸਭ ਤੋਂ ਵੱਡੀ ਗੱਲ ਮਾਸ਼ਰੇ ਦੇ ਤੌਰ 'ਤੇ ਸਾਡਾ ਇਹ ਵੀ ਫਰਜ਼ ਬਣ ਜਾਂਦਾ ਹੈ, ਇਕਾਈ ਦੇ ਤੌਰ 'ਤੇ ਦੇਖੀਏ ਤਾਂ ਘਰ ਤੋਂ ਸ਼ੁਰੂ ਹੁੰਦਾ ਹੈ, ਪਰ ਅਗਰ ਬਾਹਰ ਦੇਖਿਆ ਜਾ ਤਾਂ ਮਾਸ਼ਰੇ ਦੇ ਤੌਰ ਦੇ ਉੱਤੇ ਇਹੋ ਜਿਹੇ ਜਿਹੜੇ ਸਕੈਮਰ ਨੇ ਜਿਨ੍ਹਾਂ ਨੂੰ ਪੰਜਾਬੀ 'ਚ ਕਈ ਵਾਰ ਠੱਗ ਕਹਿੰਦੇ ਆ, ਉਹਨਾਂ ਦੇ ਪ੍ਰਤੀ ਸੁਚੇਤ ਹੋਣ ਦੀ ਜ਼ਰੂਰਤ ਹੈ। ਇੱਕ ਪੰਜਾਬੀ 'ਚ ਕਹਾਵਤ ਆ, ਕਹਿੰਦੇ ਆਦਤ ਨਹੀਂ ਜਾਂਦੀ। ਸਹੀ ਗੱਲ ਹੈ। ਜਿਹੜੇ ਸਕੈਮਰਸ ਨੇ, ਜਿਹੜੇ ਠੱਗੀਆਂ ਲਾਉਣ ਵਾਲੇ ਬੰਦੇ ਨੇ, ਉਹਨਾਂ ਦੀ ਵੀ ਆਦਤ ਨਹੀਂ ਜਾਂਦੀ। ਉਹ ਹਮੇਸ਼ਾ ਦੇਖਦੇ ਹੁੰਦੇ ਨੇ ਵੀ ਮੇਰਾ ਟਾਰਗੇਟ ਹੈ ਉਹ ਕਿਹੜਾ ਹੋ ਸਕਦਾ ਹੈ। ਔਰ ਸੀਨੀਅਰਸ ਜਿਹੜੇ ਨੇ ਉਹ ਵਨਰੇਬਲ ਕੰਡੀਸ਼ਨ ਦੇ ਵਿੱਚ ਹੁੰਦੇ ਆ, ਮਾਨਸਿਕ ਤੇ ਸਰੀਰਕ ਤੌਰ ਦੇ ਉੱਤੇ ਜ਼ਿਆਦਾਤਰ।
ਸੋ ਇਸ ਕਰਕੇ ਉਹਨਾਂ ਦੇ ਲਈ ਇੱਕ ਈਜ਼ੀ ਟਾਰਗੇਟ ਜਿਹੜੇ ਬਣ ਜਾਂਦੇ ਨੇ। ਔਰ ਇਹੀ ਕਾਰਨ ਹੈ ਉਹ ਕੁਝ ਕਾਫੀ ਜ਼ਿਆਦਾ ਵੱਡੀ ਪੱਧਰ 'ਤੇ ਜਿਹੜੇ ਸਾਡੇ ਸੀਨੀਅਰਸ ਨੇ ਉਹਨਾਂ ਦੇ ਹੱਥੋਂ ਉਹਨਾਂ ਦੀ ਧਨ ਰਾਸ਼ੀ ਹਥਿਆਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਔਰ ਜਾਣਕਾਰੀ ਦਾ ਨਾ ਹੋਣਾ, ਨਵੀਂ ਜਾਣਕਾਰੀ ਅਤੇ ਉਸ ਦੇ ਨਾਲ ਨਾਲ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਹੋਵੇ ਜਾਂ ਦਿਲ ਨੂੰ ਡਰਾਉਣ ਵਾਲੀ ਜਿਹੜੀ ਕਹਾਣੀ ਹੋਵੇ, ਉਸ ਦਾ ਅਕਸਰ ਜਿਹੜੇ ਸਕੈਮਰਸ ਨੇ ਸਹਾਰਾ ਲੈਂਦੇ ਹੈ ਸੀਨੀਅਰਸ ਤੋਂ ਆਪਣੀ ਮਰਜ਼ੀ ਦਾ ਉਹਨਾਂ ਦੀ ਧਨ ਰਾਸ਼ੀ ਹਥਿਆਉਣ ਦੇ ਲਈ। ਮਕਸਦ ਜਿਹੜੇ ਸਕੈਮਰ ਨੇ ਉਹਨਾਂ ਦਾ ਹੁੰਦਾ ਫਾਈਨੈਂਸ਼ੀਅਲ ਗੇਨ, ਭਾਵ ਧਨ ਰਾਸ਼ੀ ਨੂੰ ਸੀਨੀਅਰਸ ਤੋਂ ਕਿਸੇ ਵੀ ਤਰੀਕੇ ਨਾਲ ਹਥਿਆਉਣਾ। ਔਰ ਉਹਦੇ ਲਈ ਉਹਨਾਂ ਨੂੰ ਕਿਹੋ ਜਿਹੀ ਮਰਜ਼ੀ ਵੀ ਕਾਕਾ ਵੀ ਕੀ ਸਟੋਰੀ ਬਣਾਉਣੀ ਪਵੇ, ਭਾਵ ਵਕਤੀ ਤੌਰ ਦੇ ਉੱਤੇ ਵਿਅਕਤੀ ਨੂੰ ਉਲਝਾਉਣਾ, ਅਸਥਿਰਤਾ ਮਹਿਸੂਸ ਕਰਾਉਣੀ, ਡਰਾਉਣਾ, ਜਾਂ ਉਹਦੇ ਦਿਲ ਨੂੰ ਇਸ ਤਰ੍ਹਾਂ ਦਾ ਕਹਾਣੀ ਸੁਣਾ ਕੇ ਜਾਂ ਨਪੀਚ ਲੈਣਾ ਜਾਂ ਡਰਾ ਦੇਣਾ। ਅਤੇ ਉਸੇ ਹਾਲਾਤਾਂ ਦੇ ਵਿੱਚ ਆਪਣਾ ਜਿਹੜਾ ਕੰਮ ਹੈ ਉਹ ਇਹੋ ਜਿਹੇ ਸਕੈਮਰ ਆਸ਼ਾ ਨਾਲ ਕਰ ਜਾਂਦੇ। आजकल दीदी स्कैमर्स एक और तरीका अपनाए हुए हैं जो चाहे वो ग्रैंड पेरेंट्स हो चाहे आम लोगों के पास, क्योंकि वो आपके जो फ़ोन नंबर है वो वाइट पेजेस से रिवर्स लुकअप करके फाइंड आउट कर लेते हैं कि आपका ये फ़ोन नंबर है, और फ़ोन एक बार मिल जाता है तो आपका एड्रेस वगैरह भी मिल जाते हैं जी। सो कई लोग स्कैमर्स जो है वो ग्रैंड पेरेंट्स को इमरजेंसी स्कैम जिसको कहते हैं जी। In a grandparent or emergency scam, fraudsters will call seniors pretending to be a grandchild or other family member. आजकल एक वॉइस रिकॉर्डर कहते मिलता है जिसमें जो आवाज़ है, आप अगर मेल हो तो फीमेल का आवाज़ निकाल सकते हो, फीमेल हो मेल का आवाज़ निकाल सकते हो। बिल्कुल आप किसी की भी आवाज़ अगर एक बार सेकंड का भी आपको मिल जाए ना तो पूरा कॉन्वर्सेशन वही वॉइस का आता है। उसे आवाज़ दे लेवल। हाँ जी। सो फॉर एग्जाम्पल अगर किसी ने मेरा एक सेकंड का वॉइस कहीं पर रिकॉर्ड कर लिया है और वो कभी कभी कॉल्स आते हैं, कुछ पूछते हैं, आप यस और नो बोल देते हो फोन पे, या आप हेलो बोलते हो, फोन करते कोई अगर नहीं आंसर करता आप 2-3 बार हेलो बोल देते तो आपका जो वॉइस है वो रिकॉर्ड कर लेते हैं और उसे दे विच बाकी होर गल्लां रिकॉर्ड हो जांदी। और वो क्या होता है कि जितने भी बातें आप करोगे उस वॉइस ओवर से तो सारी आपकी आवाज़ जाएगी। आजकल एक स्कैम किया हुआ है कि हमारे जो ऑफिस का नंबर है 7785646666 उसमें जो हमारा रिकॉर्डेड मैसेज है हाँ जी। वो किसी स्कैमर ने निकाल लिया। अब वो लोगों को फ़ोन करके मेरा जो वॉइस मेल है वो लोगों को सुनाते हैं और वो उनके वॉइस मेल पे डाल देते हैं। सो दीज आर द थिंग्स पीपल हैव स्टार्टेड डूइंग। लेकिन कहते हैं कि जो सीनियर्स है फ्रॉडस्टर्स ये प्रिटेंड करेंगे कि वो उनके ग्रैंड चाइल्ड है या उनका बेटा है या बेटी है, और मैं ऑल्सो पोज एज अ लॉ एनफोर्समेंट ऑफिशियल और अ लॉयर रिप्रेजेंटिंग अ लव वन। ये भी बोल सकते हैं कि मैं तुम्हारी बेटी का फलाना फलाना नाम बताएंगे, उसका लॉयर बोल रहा हूँ, वो इस समय हिरासत में है और उसके निकालने के लिए इतने पैसे की ज़रूरत है, यू हैव टू ट्रांसफर दैट मनी राइट अवे टू माई अकाउंट सो दैट आई कैन रिप्रेजेंट योर लव्ड वन। Scammer will claim the family member was involved in an emergency situation। कोई कार एक्सीडेंट के बारे में बताएंगे, कोई मेडिकल एपिसोड बता देंगे, या कोई अरेस्ट हो गया है, क्रिमिनल चार्ज लग गया है, तो उनको निकालने के लिए आपको बेल करने के लिए लीगल फीस फाइन्स वगैरह पे करना पड़ेगा। तो इस तरह से वो अपने आप को पोर्ट्रे करके कॉल करेगा। विक्टिम्स ऑफ द scam are led to believe they can discuss the situation with anyone close to them due to a court-enforced gag order, isolating the senior to only trust the scammer on the other end of the line। और नाल ये भी आपको बताएंगे कि आपने किसी के साथ ये बात नहीं करना क्योंकि ये एक ट्रस्ट बात है, अगर आप बाहर बात करोगे तो मैं उनको कोर्ट से निकाल नहीं सकूंगा, या यू नो आई वोंट बी एबल टू हेल्प यू। और सीनियर क्या सोचते हैं कि मेरे बच्चा ग्रैंड चाइल्ड या मेरा बेटा बेटी हुएवर डेंजर में है, मुझे ये पैसे डायरेक्टली उनको डिपॉजिट करना पड़ेगा। The scammer then directs the senior to withdraw cash from their financial institution as well, which is either picked up by an associate or of the caller or sent by the senior through a courier service। Some seniors have also reported paying in cryptocurrency। जी। So ये जो बातें हैं, दिस इज़ रियली रियली अलार्मिंग। पिछले दिनों मैं घर पे बैठी हूँ और मुझे मैसेज आता है कि हाय मॉम,
I'm at this gas station. I lost my phone. I have to get gas. I'm at the gas station. My card's not working. It's declined. I'm using the attendant's phone. Can you please e-transfer this much money to the gas station? ईमेल एड्रेस दिया हुआ। मैं सोचती बच्ची तो मेरे घर पे है, who is this sending me message? फिर जब अच्छी तरह से देखा मैंने कहा somebody is trying to fool me or scam me. So ये इस तरह की हरकतें आते हैं, आपके फ़ोन पे मैसेज आएगा, आपको ऐसा लगेगा कि आपके बेटा या बेटी आपको मैसेज भेज रहे हैं, and then you try to e-transfer that money and तुम्हारा जो अकाउंट है वो पूरा खाली हो जाएगा। अडॉप्टर डॉटर बन गई है स्कैमर डॉटर। Yes. So इस तरह की मैनिपुलेशन बहुत ज़्यादा हो रहा है, and everybody is saying कि you know अपने सीनियर्स के साथ बात करो, talk to them. If something like this happens, you have to actually notify the authorities. अपने बैंक को notify करो. Anything which happens, right away अपने बैंक को बताओ कि this is what's happening, so that वो जितना वो निकाल चुके हैं उसका तो I don't know what's gonna happen, but जो और पैसे है उसको आप सेव कर सकोगे। ਬਿਲਕੁਲ। ਅੱਛਾ ਨਾ, ਇੱਕ ਗੱਲ ਹੋਰ ਵੀ ਹੈਗੀ ਆ, ਇਹ ਕਈ ਵਾਰ ਨਾ ਜਦੋਂ ਫੋਨ ਦੇ ਉੱਤੇ ਤੁਸੀਂ ਆਪਾਂ ਫੋਨ ਬੋਲਦੇ ਹਾਂ ਤੇ ਕਹਿੰਦੇ ਤੁਹਾਡਾ ਨਾਂ ਆਪਾਂ ਫੜਦੇ ਨੇ, ਯੈਸ ਬੋਲ ਦਿੰਦੇ ਆ, ਹਾਂਜੀ ਉਹ ਯੈਸ ਤੁਹਾਡੀ ਰਿਕਾਰਡ ਕਰਕੇ ਪਤਾ ਨਹੀਂ ਕਿੱਥੇ ਕਿੱਥੇ ਚਲਾਉਂਦੇ ਆ। ਬਿਲਕੁਲ। ਔਰ ਇਸ ਮਾਮਲੇ ਦੇ ਵਿੱਚ ਕਹਿੰਦੇ ਵੀ ਪਹਿਲਾਂ 'ਚ ਕੋਈ ਵੀ ਤੁਹਾਨੂੰ ਫੋਨ ਕਰਦਾ ਨਾ, ਤੁਹਾਡਾ ਨਾਂ ਲੈ ਕੇ ਤੁਹਾਨੂੰ ਪੁੱਛਦਾ, ਉਹਨੂੰ ਕਹੋ ਨੋ। ਉਹਨੂੰ ਕਹੋ ਨੋ, ਕਹਿੰਦੇ then you are safe unless you know who that person is। अगर आप नो भी बोल देते हो दीदी, आजकल डर इस बात के कि आपका वॉइस रिकॉर्ड कर Yeah. फिर वो वॉइस यूज करके किसी को भी कॉल कर सकते हैं, आपका आवाज जाएगा उनको, और आपके अपने लोग हैं तो सोचेंगे कि ये तो वही है, आवाज वही है, Yeah. तो दे वोंट बी एबल टू डिफरेंशिएट कि आप बोल रहे हो या कौन बोल रहा है। ਬਿਲਕੁਲ। ਇਹਦੇ ਨਾਲ ਨਾਲ ਇੱਕ ਗੱਲ ਹੋਰ ਵੀ ਆਉਂਦੀ ਆ ਆਸ਼ ਨਾ, ਜਿਹੜਾ ਸਕੈਮਰਸ ਦੇ ਹਿੱਸੇ ਦੇ ਵਿੱਚ ਵੱਡਾ ਸੀਨੀਅਰਸ ਨੂੰ ਖਾਸ ਤੌਰ ਦੇ ਉੱਤੇ ਨਾ ਸਰਕਾਰੀ ਦਫ਼ਤਰ ਤੋਂ ਜਦੋਂ ਕਾਲਸ ਆਉਂਦੀਆਂ ਨੇ, ਹਾਂਜੀ CRA ਵਗੈਰਾ ਦੀਆਂ ਜਿਹੜੀਆਂ ਕਾਲਸ ਨੇ, ਉਹ ਸਿਰਫ ਔਰ ਸਿਰਫ ਆਪਣੇ ਜਿਹੜੇ ਕੰਮਕਾਰ ਵਾਲੇ ਬੰਦੇ ਨੇ ਉਹੀ ਨਹੀਂ, ਬਲਕਿ ਸੀਨੀਅਰਸ ਨੂੰ ਵੀ ਬੜੀਆਂ ਰੈਵਨਿਊ ਕੈਨੇਡਾ ਦੇ ਤੌਰ ਦੇ ਉੱਤੇ ਜਿਹੜੀਆਂ ਕਾਲਸ ਆਉਂਦੀਆਂ ਨੇ, ਜਿਨ੍ਹਾਂ ਦੇ ਵਿੱਚ ਕਿਉਂਕਿ ਸੀਨੀਅਰਸ ਦੀ ਜਿਹੜੀ ਪੈਨਸ਼ਨ ਹੈ, ਜਿੰਨੀ ਦੇਰ ਤੱਕ ਰੈਵਨਿਊ ਕੈਨੇਡਾ ਦਾ ਮਸਲਾ ਠੀਕ ਨਹੀਂ ਹੁੰਦਾ, ਉਹਨਾਂ ਦੀ ਪੈਨਸ਼ਨ ਰੁਕ ਜਾਂਦੀ ਹੈ। ਜੀ ਸੋ ਉਸ ਵੀ ਡਰਾ ਦੇ ਆਲਮ ਦੇ ਵਿੱਚ ਲਿਜਾ ਕੇ ਉਹਨਾਂ ਤੋਂ ਕੈਸ਼ ਜਾਂ ਟ੍ਰਾਂਸਫਰ ਆ ਜਿਹੜੀ ਜਾਂ ਕ੍ਰਿਪਟੋ ਕਰੰਸੀ ਹੈ ਜਿਹੜੀ, ਉਸ ਰੂਪ ਦੇ ਵਿੱਚ ਉਹਨਾਂ ਦੀ ਫਟ ਪੈਸੇ ਨੇ ਉਹਨਾਂ ਤੋਂ ਲਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਔਰ ਇਹਦੇ ਵਿੱਚ ਦੋ ਗੱਲਾਂ ਦਾ ਬਹੁਤ ਜ਼ਿਆਦਾ ਹੁੰਦਾ ਕਿ ਜਦੋਂ ਵੀ ਸੀਨੀਅਰਸ ਨੂੰ ਜਾਂ ਜਿਹੜਾ ਠੱਗ ਲਾਉਣ ਚੋਰੀ ਲਾਉਣ ਵਾਲਾ ਹੁੰਦਾ, ਠੱਗੀ ਹੈ, ਚੋਰੀ ਹੈ, ਸਕੈਮ ਹੈ, ਇਹਦੇ ਕਈ ਨਾਂ ਹੋ ਜਾਂਦੇ ਨੇ, ਇਹਦੀ ਕਾਹਲੀ ਹੁੰਦੀ ਆ ਵੀ ਛੇਤੀ ਤੋਂ ਛੇਤੀ ਦੂਸਰੇ ਬੰਦੇ ਨੂੰ ਸੋਚਣ ਦਾ, ਕਿਸੇ ਨਾਲ ਗੱਲ ਕਰਨ ਦਾ ਮੌਕਾ ਨਹੀਂ ਦੇਣਾ। ਹਾਂਜੀ ਕਿਉਂਕਿ ਜੇ ਕਿਸੇ ਨੂੰ ਵੀ ਸੋਚਣ ਦਾ ਮੌਕਾ ਮਿਲ ਜੇ ਜਾਂ ਕਿਸੇ ਨਾਲ ਗੱਲ ਕਰਨ ਦਾ ਮੌਕਾ ਮਿਲ ਜਾਵੇ, ਫਿਰ ਉਹਨਾਂ ਦਾ ਬਿਜ਼ਨਸ ਗਿਆ। ਸਭ ਤੋਂ ਪਹਿਲਾਂ ਹੁੰਦਾ ਸੀ ਕਿ ਡਰਾ ਕੇ ਜਾਂ ਕਿਸੇ ਵੀ ਅਰਜੈਂਸੀ ਪੈਦਾ ਕਰਨੀ, ਭਾਵ ਕਾਹਲੀ ਪੈਦਾ ਕਰਨੀ ਕਿ ਜਾਂ ਹੁਣੇ ਆ ਜਾਂ ਜਦੇ ਜਾਂ ਫਿਰ ਕਦੇ। ਔਰ ਇਸ ਨੁਕਤੇ ਨੂੰ ਸਭ ਤੋਂ ਪਹਿਲਾਂ ਰੱਖਿਆ ਜਾਂਦਾ, ਜਿਹੜਾ ਸਕੈਮਰ ਆ ਉਹ ਮੇਕ ਸ਼ੋਰ ਕਰਦਾ ਕਿ ਜਿਹੜਾ ਸੀਨੀਅਰ ਹੈ ਉਹਦੀ ਵਨਰੇਬਲ ਸਿਚੁਏਸ਼ਨ, ਉਹਦੀ ਮਾਨਸਿਕ ਅਵਸਥਾ ਦਾ ਪੂਰੀ ਤਰ੍ਹਾਂ ਫਾਇਦਾ ਉਠਾਇਆ ਜਾਵੇ। ਕਈ ਦਫਾ ਕੀ ਹੁੰਦਾ, ਉਹਨਾਂ ਨੂੰ ਬਹੁਤੀ ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪੈਂਦੀ, ਜਿਸ ਤਰ੍ਹਾਂ ਤੁਸੀਂ ਸਕੈਮ ਦੱਸਿਆ ਸੀਗਾ ਆਪਣੇ ਗ੍ਰੈਂਡ ਚਿਲਡਰਨਸ ਦਾ, ਵੀ ਹਾਂ ਮੈਂ ਇੱਥੇ ਆ ਅਤੇ ਉਹ ਮੈਂ ਵਕੀਲ ਹਾਂ, ਤੁਹਾਡਾ ਪੋਤਾ ਜਾਂ ਪੋਤੀ ਜਾਂ ਦੋਤਾ ਜਾਂ ਦੋਤੀ ਹੈ ਜਿਹੜੇ ਇਸ ਟਾਈਮ ਜੇਲ੍ਹ 'ਚ ਨੇ, ਉਹਨਾਂ ਨੂੰ ਛੁਡਾਉਣਾ ਤਾਂ ਇੰਨੇ ਪੈਸੇ ਚਾਹੀਦੇ ਆ। ਲਿਟਰਲੀ ਇੱਕ ਨੂੰ ਤਾਂ ਫੜਿਆ ਵੀ ਸੀਗਾ, ਉਹਨਾਂ ਨੇ ਕਿਹਾ ਵੀ ਤੁਸੀਂ ਪੈਸੇ ਕਢਾ ਕੇ ਲੈ ਕੇ, ਉਹ ਸਾਡਾ ਬੰਦਾ ਪਿਕ ਕਰਦਾ, ਜਿਹੜਾ ਬੰਦਾ ਪਿਕ ਕਰਨ ਆਇਆ ਉਹਦੀ ਵੀਡੀਓ ਵੀ ਬਣੀ, ਫਿਰ ਬਾਅਦ ਦੇ ਵਿੱਚ ਰਿਲੀਜ਼ ਵੀ ਹੋਈ। ਇਸ ਹੱਦ ਤੱਕ ਸਕੈਮਰ ਜਾਂਦੇ ਆ, ਦੇ ਗੋ ਟੂ ਦੈਟ ਲੈਂਥ, ਤਾਂ ਕਿ ਛੇਤੀ ਤੋਂ ਛੇਤੀ, ਜਲਦੀ ਤੋਂ ਜਲਦੀ ਜਿਹੜੇ ਸੀਨੀਅਰਸ ਨੇ ਉਹਨਾਂ ਦੇ ਜਿਹੜੇ ਪੈਸੇ ਨੇ ਉਹ ਲੁੱਟ ਸਕਣ, ਸਕੈਮ ਕਰ ਸਕਣ। ਔਰ ਇਹਦੇ ਵਿੱਚ ਇੱਕ ਵਾਰੀ ਨਹੀਂ, ਬਹੁਤੇਰੀ ਦਫਾ ਅਕਸਰ ਇਸ ਗੱਲ ਦਾ ਜ਼ਿਕਰ ਹੁੰਦਾ ਔਰ ਹੋਣਾ ਵੀ ਚਾਹੀਦਾ ਕਿ ਜਿਹੜਾ ਸਕੈਮਰ ਹੈ ਉਹ ਜਦੋਂ ਕਾਹਲੀ ਕਰਦਾ, ਨੰਬਰ 1, ਨੰਬਰ 2 ਉਹ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕਰਦਾ, ਇਮੋਸ਼ਨਲੀ ਅਪਸੈਟ ਕਰਨ ਦੀ ਕੋਸ਼ਿਸ਼ ਕਰਦਾ। ਇਮੋਸ਼ਨਲੀ ਅਪਸੈਟ ਹੋਇਆ ਵਿਅਕਤੀ ਹਮੇਸ਼ਾ ਹੀ ਆਸ਼ਾ ਨਾਲ ਡਰਿਆ ਹੁੰਦਾ, ਚਾਹੇ ਜਿਹੜੀ ਮਰਜ਼ੀ ਉਮਰ ਦੇ ਵਿੱਚ ਹੋਵੇ। ਪਰ ਜਿੱਥੇ ਗੱਲ ਆਉਂਦੀ ਹੈ ਬਜ਼ੁਰਗਾਂ ਦੀ, ਆਪ ਸਭ ਨੂੰ ਪਤਾ ਹੀ ਹੈ ਕਿ ਜਿਹੜੀ ਆਲਮ ਹੈ ਖਾਸ ਤੌਰ ਦੇ 'ਤੇ ਪਿਛਲੇ ਹੁਣ ਤੱਕ ਕੁਝ ਸਾਲਾਂ ਤੋਂ ਲਗਾਤਾਰ ਨਿਰੰਤਰ ਜਿਹੜੀਆਂ ਨੇ ਭੀੜਾਂ ਹੀ ਨੇ ਸਾਰੇ ਸਮਾਜਿਕ ਵਰਤਾਰੇ ਦੇ ਉੱਤੇ, ਔਰ ਬਜ਼ੁਰਗਾਂ ਦੇ ਲਈ ਇਹ ਬਰਦਾਸ਼ਤ ਕਰਨਾ ਹੋਰ ਵੀ ਜ਼ਿਆਦਾ ਮੁਸ਼ਕਿਲ ਹੋ ਜਾਂਦਾ।
ਉਮਰ, ਪਰਿਵਾਰ, ਜਿਹੜੀ ਸਿਹਤ ਹੈ ਉਹ ਅਲੱਗ-ਅਲੱਗ ਤਰ੍ਹਾਂ ਦੇ ਪ੍ਰਭਾਵ ਉਹਨਾਂ ਦੇ ਉੱਤੇ ਪਾ ਚੁੱਕੀ ਹੁੰਦੀ ਹੈ। ਔਰ ਅਸਥਿਰਤਾ ਦੇ ਇਸ ਆਲਮ ਦੇ ਵਿੱਚ ਆਈਆਂ ਹੋਈਆਂ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵੱਡੀ ਪੱਧਰ ਦੇ ਉੱਤੇ ਆਈਆਂ ਹੋਈਆਂ ਜਿਹੜੀਆਂ ਤਬਦੀਲੀਆਂ ਨੇ ਸਮਾਜਿਕ ਢਾਂਚੇ ਦੇ ਵਿੱਚ, ਸਮਾਜਿਕ ਵਰਤਾਰੇ ਦੇ ਵਿੱਚ, ਉਹਨਾਂ ਨੂੰ ਅਕਸਰ ਹੀ ਬਹੁਤ ਜ਼ਿਆਦਾ ਪਰੇਸ਼ਾਨ ਵੀ ਕਰਦੀਆਂ ਨੇ। ਔਰ ਇਹੋ ਜਿਹੇ ਮੌਕਿਆਂ ਦਾ ਇਹੋ ਜਿਹੇ ਜਿਹੜੇ ਸਕੈਮਰ ਨੇ ਅਸ਼ਾ ਨਾਲ ਬੜੀ ਬੁਰੀ ਤਰ੍ਹਾਂ ਔਰ ਬੜੇ ਨਸੰਗ ਹੋ ਕੇ ਫਾਇਦਾ ਉਠਾਉਂਦੇ ਨੇ। ਜੀ ਔਰ ਇਸ ਤੋਂ ਬਚਣ ਦੇ ਲਈ ਵੱਧ ਤੋਂ ਵੱਧ ਹੁੰਦਾ ਹੈ ਕਿ ਤੁਸੀਂ ਆਪਣੇ ਜਿਹੜੇ ਸੀਨੀਅਰਸ ਨੇ ਉਹਨਾਂ ਦੀ ਦੇਖਭਾਲ ਕਰੋ, ਉਹਨਾਂ ਦੇ ਨਾਲ ਨਿਰੰਤਰ ਗੱਲਬਾਤ ਕਰੋ, ਉਹਨਾਂ ਨੂੰ ਸੁਚੇਤ ਕਰਦੇ ਰਹੋ। ਔਰ ਅੱਜ ਕੱਲ੍ਹ ਵੈਸੇ ਵੀ ਸਾਰੇ ਜਿਹੜੇ ਸਾਡੇ ਸੀਨੀਅਰਸ ਨੇ ਜ਼ਿਆਦਾਤਰ ਉਹਨਾਂ ਪਾਸ ਸਮਾਰਟਫੋਨ ਨੇ, ਔਰ ਸਮਾਰਟਫੋਨ ਦੀ ਹੋਂਦ ਦੇ ਵਿੱਚ ਜਿਹੜੇ ਸਕੈਮਰ ਨੇ ਉਹਨਾਂ ਨੂੰ ਹੋਰ ਵੀ ਕਾਹਲੀ ਹੁੰਦੀ ਹੈ ਕਿ ਉਹਨਾਂ ਤੋਂ ਜੋ ਮਰਜ਼ੀ ਕਰਵਾ ਲਵੋ। ਅੱਗੇ ਜ਼ਿਆਦਾਤਰ ਲੈਂਡਲਾਈਨਸ ਹੁੰਦੀਆਂ ਸੀਗੀਆਂ, ਬਹੁਤਾ ਜ਼ਿਆਦਾ ਇਸ ਚੀਜ਼ ਦਾ ਐਕਸਪੋਜ਼ ਘੱਟ ਹੁੰਦਾ ਸੀ ਮੁਕਾਬਲੇ। ਹਾਂ, ਇੰਨਾ ਜ਼ਰੂਰ ਸੀਗਾ ਕਿ ਜਦੋਂ ਹੁੰਦਾ ਸੀ ਕਾਫੀ ਜ਼ਿਆਦਾ ਵੱਡੀ ਪੱਧਰ ਦੇ ਉੱਤੇ ਹੋ ਜਾਂਦਾ ਸੀ, ਪਰ ਅੱਜ ਦਾ ਜਿਹੜਾ ਫ਼ੋਨ ਦੇ ਰਾਹੀਂ ਇੱਕਦਮ ਰਾਬਤਾ ਕਾਇਮ ਕਰ ਲੈਣਾ ਉਹ ਬਹੁਤ ਵੱਡੀ ਗੱਲ ਆ। ਔਰ ਪਰ ਇਹਦੇ ਨਾਲ ਜਿਹੜੇ ਸਕੈਮਰ ਨੇ, ਜ਼ਿਆਦਾਤਰ ਸੀਨੀਅਰ ਨੇ ਜਿਹੜੇ ਉਹ ਟੈਕ ਫਰੈਂਡਲੀ ਨਹੀਂ ਹੁੰਦੇ, ਉਹਨਾਂ ਨੂੰ ਟੈਕਨੋਲੋਜੀ ਬਾਰੇ ਨੌਲੇਜ ਨਹੀਂ ਹੁੰਦੀ। ਬਹੁਤ ਤੇਰੀ ਦਫਾ ਤਾਂ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਸੀਨੀਅਰਸ ਨੂੰ ਗਾਈਡ ਕਰ ਦਿੰਦੇ ਆ ਸਕੈਮਰ ਕਿ ਹਾਂਜੀ ਤੁਸੀਂ ਆਪਣੀ ਜਿਹੜਾ ਇਸ ਤਰ੍ਹਾਂ ਨਾ ਜਿਹੜਾ ਆਪਣੇ ਸਮਾਰਟਫੋਨ ਤੋਂ ਸਾਨੂੰ ਜਿਹੜੇ ਪੈਸੇ ਨੇ ਉਹ ਕਿਸ ਤਰ੍ਹਾਂ ਟਰਾਂਸਫਰ ਕਰ ਸਕਦੇ ਹੋ। ਇੱਥੇ ਤੱਕ ਸਕੈਮਰ ਪਹੁੰਚੇ ਹੋਏ ਨੇ। ਸੋ ਜ਼ਰੂਰੀ ਹੈ ਆਪਣੇ ਆਪ ਨੂੰ, ਜੇ ਤੁਸੀਂ ਸੀਨੀਅਰ ਹੋ, ਜਿਹੜੇ 50 ਸਾਲ ਦਾ ਤੋਂ ਉੱਤਰ ਨੇ, ਅਸੀਂ ਮੈਂ ਤਾਂ ਖੈਰ ਸੀਨੀਅਰਸ ਦੇ ਵਿੱਚ ਹੁਣ ਹਾਂ, ਆਪਣੇ ਨਿੱਜੀ ਤਜਰਬੇ ਤੇ ਜ਼ਰੂਰ ਮੈਂ ਦੱਸਣਾ ਚਾਹਾਂਗੀ ਕਿ ਆਪਣੇ ਆਪ ਨੂੰ ਟੈਕ ਫਰੈਂਡਲੀ ਜ਼ਰੂਰ ਕਰੋ, ਪਰ ਕਿਸੇ ਵੀ ਵਿਅਕਤੀ ਦੇ ਉੱਤੇ ਟੈਕਨੋਲੋਜੀ ਦੇ ਆਧਾਰ ਦੇ ਉੱਤੇ ਪੂਰਨ ਭਰੋਸਾ ਜਿਹੜਾ ਉਹ ਤੁਹਾਡੀ ਜ਼ਿੰਦਗੀ ਭਰ ਦੀ ਜਿਹੜੀ ਜਮ੍ਹਾਂ ਪੂੰਜੀ ਆ ਉਸ ਨੂੰ ਪਲਾਂ ਦੇ ਵਿੱਚ ਸਾਫ਼ ਕਰ ਸਕਦੇ ਆ। We'll be right back after a quick commercial break. Stay with us. ਇਮੀਗ੍ਰੇਸ਼ਨ ਦੇ ਮਾਮਲੇ ਦੇ ਵਿੱਚ ਸਹੀ ਸਲਾਹ ਤੁਹਾਡੇ ਹਿੱਤ ਦੇ ਵਿੱਚ ਫੈਸਲੇ ਕਰਵਾਉਂਦੀ ਹੈ, ਜਿਸ ਲਈ ਨਿਊ ਵਰਲਡ ਕੈਨੇਡਾ ਇਮੀਗ੍ਰੇਸ਼ਨ ਸਰਵਿਸਿਜ਼ ਦੇ ਬਲਵਿੰਦਰ ਜੀਤ ਬਾਸੀ ਨੂੰ ਕਰੋ ਕਾਲ 604 572 4000। ਇਹ ਸਰਟੀਫਾਈਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਤੇ ICCRC ਦੇ ਮੈਂਬਰ ਨੇ ਔਰ 2011 ਤੋਂ ਸੇਵਾਵਾਂ ਦੇ ਰਹੇ ਹਨ। ਇਮੀਗ੍ਰੇਸ਼ਨ ਦੇ ਹਰ ਮਸਲੇ ਦੇ ਲਈ ਕਰੋ ਕਾਲ 604 575 8000, ਯੂਨੋ ਨੰਬਰ 403 83 18 120 ਸਟਰੀਟ ਸਰੀ, ਜਾਂ ਵਿਜ਼ਿਟ ਕਰੋ www.newworldcanada.ca। ਹਾਊਸ ਵਾਰਮਿੰਗ ਪਾਰਟੀ ਤੇ ਸਾਰਿਆਂ ਦੇ ਨਿਗਾਹ ਘਰ ਦੇ ਬਲਾਈਂਡਸ ਵਾਲੀ ਸੀ। ਇਹਨਾਂ ਨੂੰ ਕੀ ਪਤਾ ਇਹ ਘਰ ਦੀ ਸਜਾਵਟ ਗ੍ਰੇਟ ਬਲਾਈਂਡਸ ਦਾ ਕਮਾਲ ਹੈ। ਗ੍ਰੇਟ ਬਲਾਈਂਡਸ ਦੇ ਮਾਡਰਨ ਡਿਜ਼ਾਈਨ ਦੀ ਬਹੁਤ ਜ਼ਿਆਦਾ ਵੱਡੀ ਸਿਲੈਕਸ਼ਨ ਦੇਖਣ ਤੇ ਖਰੀਦਣ ਦੇ ਲਈ ਇਕਲੌਤੇ ਸ਼ੋਰੂਮ ਦਾ ਪਤਾ ਹੈ ਯੂਰ ਨੰਬਰ 14 1347 78 ਐਵਨਿਊ 6045037007 ਤੇ ਕਰੋ ਕਾਲ। ਗ੍ਰੇਟ ਬਲਾਈਂਡਸ ਦੇ ਅਮਰੀਕਾ ਵਾਲੇ ਸ਼ੋਰੂਮ ਦਾ ਪਤਾ 3705 ਅਵਰਨ ਵੇ, ਅਵਰਨ, ਵਾਸ਼ਿੰਗਟਨ 2533217007, ਜਾਂ greatblindscanada.com ਤੇ ਕਰੋ ਵਿਜ਼ਿਟ। ਘਰ ਜਿੱਥੇ ਮਰਜ਼ੀ ਲੋ, ਪਰਦਾ ਗ੍ਰੇਟ ਬਲਾਈਂਡਸ ਤੋਂ ਹੀ ਲਵਾਓ। ਕੱਕਾ ਖੱਕਾ ਗੱਗਾ ਖੱਕਾ ਘਰ। ਪਾਪਾ ਆਪਾਂ ਘਰ ਕਦੋਂ ਲਵਾਂਗੇ? ਇਹਨਾਂ ਨੇ ਘਰ ਕਿੱਥੇ ਲੈ ਕੇ ਦੇਣਾ ਹੈ? ਉਹ ਪੁੱਤਰਾ, ਹੁਣ ਗੱਲ ਬਣ ਗਈ। ਮੈਂ ਪਲੈਨਟ ਗਰੁੱਪ ਰਿਐਲਿਟੀ ਦੇ ਮਨਦੀਪ ਸਿੰਘ ਢੁੱਡੀਕੇ ਨਾਲ ਗੱਲ ਕਰ ਲਈ ਹੈ। ਵਧੀਆ ਡੀਲ ਲੈ ਕੇ ਦੇਣਗੇ। ਕੰਸਟਰਕਸ਼ਨ ਅਤੇ ਰੈਨੋਵੇਸ਼ਨ ਦੀ ਸਿਰਦਰਦੀ ਤੋਂ ਵੀ ਬਚਾਂਗੇ। ਇਹਨਾਂ ਦੇ ਕੋਲ ਕੰਸਟਰਕਸ਼ਨ ਦਾ 15 ਸਾਲ ਦਾ ਤਜਰਬਾ ਹੈ। ਇਹਨਾਂ ਪਾਸ ਲੈਂਗਲੀ ਦੇ ਵਿੱਚ 1600 ਤੋਂ ਲੈ ਕੇ 2100 ਸਕੁਅਰ ਫੁੱਟ ਬਣੇ ਟਾਊਨ ਹੋਮ ਵੀਲ ਚੇਅਰ ਐਕਸੈਸਿਬਲ ਹਨ। ਚਾਹੇ ਤੁਸੀਂ ਐਲੀਵੇਟਰ ਵੀ ਲਗਵਾ ਸਕਦੇ ਹੋ। ਫਰਸਟ ਟਾਈਮ ਹੋਮ ਖਰੀਦਣਾ ਚਾਹੁੰਦੇ ਹੋ? ਅੱਜ ਹੀ ਗੱਲਬਾਤ ਕਰੋ। ਰੀਅਲ ਸਟੇਟ ਦੇ ਵਿੱਚ ਬੈਸਟ ਡੀਲ ਲੈਣ ਵਾਸਤੇ ਮਨਦੀਪ ਸਿੰਘ ਢੁੱਡੀਕੇ 6047168570 604 716 8570। ਮੀਟ ਦੀ ਵੈਰਾਈਟੀ ਹੋ ਸਕਦੀ ਹੈ, ਪਰ ਇੱਕ ਹੀ ਥਾਂ ਤੇ ਜਾਣਾ, ਕੱਚਾ ਮੀਟ ਸ਼ਾਪ ਤੇ, ਜਿੱਥੋਂ ਕਿ ਫਰੈਸ਼ ਤੇ ਮੈਰੀਨੇਟਡ ਮੀਟ ਦੀ ਵੱਡੀ ਵੈਰਾਈਟੀ ਤੁਸੀਂ ਲੈ ਸਕਦੇ ਹੋ। ਵੈਜੀਟੇਰੀਅਨਸ ਲਈ ਵੈਜੀ, ਪਨੀਰ ਟਿੱਕਾ ਤੇ ਹੋਰ ਵੀ ਬੜੀਆਂ ਆਈਟਮਸ ਨੇ। ਕੱਚਾ ਮੀਟ ਸ਼ਾਪ ਦੀਆਂ 18 ਲੋਕੇਸ਼ਨਸ ਤੇ ਜਾਓ। ਪਾਰਟੀ ਤੁਹਾਡੀ ਆਪਣੇ ਘਰ ਦੇ ਵਿੱਚ ਹੈ ਜਾਂ ਫਿਰ ਵੀਕਐਂਡ ਪਾਰਟੀ ਹੈ, ਇਕੱਠ ਹੈ, ਹਰ ਤਰ੍ਹਾਂ ਦਾ ਮੀਟ ਖਰੀਦਣਾ, ਜਾਓ 18 ਲੋਕੇਸ਼ਨਸ ਦੇ ਵਿੱਚ। ਔਰ ਨੇੜੇ ਦੀ ਲੋਕੇਸ਼ਨ ਦਾ ਪਤਾ ਜਾਣਨ ਦੇ ਲਈ ਕੱਚਾ ਮੀਟ ਸ਼ਾਪ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਕੱਚਾ ਮੀਟ ਸ਼ਾਪ।
ਭਰੋਸੇਯੋਗ ਸੇਵਾਵਾਂ ਲਈ ਆਪਣੀ ਕਮਿਊਨਿਟੀ ਦੀ ਆਪਣੀ ਫਾਰਮੇਸੀ ਫੈਮਿਲੀ ਕੇਅਰ ਫਾਰਮੇਸੀ। ਇੱਥੋਂ ਤੁਸੀਂ ਦਵਾਈਆਂ, ਵਿਟਾਮਿਨ, ਸਪਲੀਮੈਂਟ, ਹਰਬਲ ਮੈਡੀਸਨ, ਵਾਕਰ, ਵੀਲਚੇਅਰ, ਬ੍ਰੈਸਟ ਪੰਪ ਦੇ ਨਾਲ ਮੈਕਸਿਮਮ ਕਵਰੇਜ ਹੀ ਨਹੀਂ ਬਲਕਿ ਫ੍ਰੀ ਡਿਲੀਵਰੀ ਤੇ ਬਲਿਸਟਰ ਪੈਕ ਵੀ ਦਿੰਦੇ ਨੇ। ਤੁਹਾਡੇ ਪਰਿਵਾਰ ਦੀਆਂ ਸਾਰੀਆਂ ਦਵਾਈਆਂ ਨਾਲ ਸੰਬੰਧਿਤ ਜ਼ਰੂਰਤਾਂ ਪੂਰੀਆਂ ਕਰਦੇ ਨੇ। ਸਵੇਰੇ 7 ਵਜੇ ਤੋਂ ਸ਼ਾਮ ਦੇ 8 ਵਜੇ ਤੱਕ ਆਪਣੀਆਂ ਤਿੰਨੋਂ ਲੋਕੇਸ਼ਨ ਤੇ 8925 ਸਕਾਟ ਰੋਡ, ਡੈਲਟਾ, 6045990211, 128 ਸਟਰੀਟ ਐਂਡ 96 ਐਵਨਿਊ, 6045811900, 1539 ਜੌਨਸਨ ਰੋਡ, ਵਾਈਟ ਰੌਕ। ਫੈਮਿਲੀ ਕੇਅਰ ਫਾਰਮੇਸੀ। ਸ਼ੁਕਰ ਹੈ ਡਾਇਰੈਕਟ ਫਰਨੀਚਰ ਨਵੀਂ ਥਾਂ ਤੇ ਖੁੱਲ ਗਿਆ। ਹੁਣ ਤਾਂ ਪੂਰੇ ਘਰ ਦਾ ਫਰਨੀਚਰ ਮੈਂ ਡਾਇਰੈਕਟ ਫਰਨੀਚਰ ਤੋਂ ਲੈ ਕੇ ਆਉਣੀ ਆ। ਲੈ ਗੋਲੀ ਕਿਹਦੀ ਤੇ ਗਹਿਣੇ ਕਿਹਦੇ, ਤੁਸੀਂ ਵੀ ਹੋ ਜਾਓ ਚਿੰਤਾ ਮੁਕਤ, ਕਿਉਂਕਿ ਤੁਹਾਡਾ ਮਨਪਸੰਦ ਡਾਇਰੈਕਟ ਫਰਨੀਚਰ ਹੁਣ ਸਰੀ ਦੇ ਗੜ੍ਹ 12743 80th ਐਵਨਿਊ ਨਵੀਂ ਥਾਂ ਤੇ ਖੁੱਲ ਚੁੱਕਾ ਹੈ। ਡਾਇਰੈਕਟ ਫਰਨੀਚਰ ਬਾਰੇ ਹੋਰ ਜਾਣਕਾਰੀ ਲੈਣ ਦੇ ਲਈ ਮਿਸਟਰ ਔਰ ਮਿਸਿਸ ਸੂਰੀ ਨੂੰ ਕਰੋ ਕਾਲ 604-572-5553। ਡਾਇਰੈਕਟ ਫਰਨੀਚਰ। ਰੋਜ਼ਾਨਾ ਖਬਰਾਂ ਵਿੱਚ ਅਸੌਲਟ, ਸੈਕਸ਼ੂਅਲ ਅਸੌਲਟ, ਥੈਫਟ, ਡਰਾਈਵਿੰਗ ਆਫੈਂਸਸ ਤੇ ਹੋਰ ਬੜੇ ਕ੍ਰਿਮੀਨਲ ਐਕਟੀਵਿਟੀਜ਼ ਬਾਰੇ ਸੁਣਦੇ ਹਾਂ। ਕਈ ਵਾਰੀ ਗਊਮਾਰ ਹੋ ਜਾਂਦੀ ਹੈ। ਚਾਲਬਾਜ਼ ਲੋਕ ਸਾਊ ਬੰਦੇ ਨੂੰ ਫਸਾ ਦਿੰਦੇ ਨੇ ਤੇ ਨਾਲੇ ਕ੍ਰਿਮੀਨਲ ਚਾਰजेस ਲਗਵਾ ਦਿੰਦੇ ਨੇ। ਅਗਰ ਤੁਸੀਂ ਵੀ ਕ੍ਰਿਮੀਨਲ ਚਾਰजेस ਦਾ ਸਾਹਮਣਾ ਕਰ ਰਹੇ ਹੋ ਤਾਂ ਨੌਜਵਾਨ ਵਕੀਲ ਜੋ 4 ਪ੍ਰੋਵਿੰਸ BC, ਅਲਬਰਟਾ, ਮੈਨੀਟੋਬਾ, ਓਨਟਾਰੀਓ ਵਿੱਚ ਗੁੰਝਲਦਾਰ ਕੇਸਸ ਜਿੱਤੇ ਹਨ, ਕ੍ਰਿਮੀਨਲ ਲਾਇਰ ਗਗਨ ਨਾਹਲ। ਅੱਜ ਹੀ ਕਰੋ ਕਾਲ ਕ੍ਰਿਮੀਨਲ ਕੇਸ ਜਿੱਤਣ ਦੇ ਵਿੱਚ ਮਾਹਰ ਵਕੀਲ ਗਗਨ ਨਾਹਲ ਨੂੰ 6045274769 66255152 A ਸਟਰੀਟ, ਸਰੀ। For all criminal charges, call Gagan Nahal 604-527-4769. ਮੀਡੀਆ ਵੇਜ਼ ਦੇ ਪਲੇਟਫਾਰਮ ਤੋਂ ਪ੍ਰੋਗਰਾਮ ਦੇ ਵਿੱਚ ਅੱਜ ਸੀਨੀਅਰਸ ਨੂੰ ਕਿਸ ਪ੍ਰਕਾਰ ਜਿਹੜੇ ਸਕੈਮਰ ਨੇ ਉਹ ਨਿਸ਼ਾਨਾ ਬਣਾਉਂਦੇ ਆ, ਇਸ ਦੇ ਮੁਤਲਕ ਗੱਲਬਾਤ ਚੱਲ ਰਹੀ ਹੈ ਔਰ ਕਿਸ ਪ੍ਰਕਾਰ ਅਸੀਂ ਲਾਮਬੰਦ ਹੋ ਕੇ, ਚਤੰਨ ਹੋ ਕੇ ਆਪਣੇ ਜਿਹੜੇ ਸੀਨੀਅਰਸ ਨੇ ਉਹਨਾਂ ਨੂੰ ਬਚਾ ਸਕਦੇ ਹਾਂ, ਇਸ ਦੇ ਮੁਤਲਕ ਪ੍ਰੋਗਰਾਮ ਦੇ ਵਿੱਚ ਅੱਜ ਗੱਲਬਾਤ ਚੱਲ ਰਹੀ ਹੈ। ਔਰ ਅਸੀਂ ਵੀ ਦੱਸਣਾ ਚਾਹਾਂਗੇ, ਆਪ ਸਭ ਦੇ ਨਾਲ ਗੱਲ ਸਾਂਝੀ ਕਰਨਾ ਚਾਹਾਂਗੇ ਕਿ ਚਤੰਨ ਹੋਣਾ ਜ਼ਰੂਰੀ ਹੈ। ਸੀਨੀਅਰ ਇਹ ਨਹੀਂ ਕਿ ਜੇ ਅਗਰ ਤੁਹਾਡੇ ਘਰ ਦੇ ਵਿੱਚ ਹੀ ਕੋਈ ਸੀਨੀਅਰ ਆਸ਼ ਹੈ ਨਾ, ਉਸ ਦੇ ਲਈ ਚਤੰਨ ਹੋਣਾ। ਆਂਢ ਗੁਆਂਢ ਦੇ ਵਿੱਚ ਦੇਖੋ, ਆਂਢ ਗੁਆਂਢ ਦੇ ਵਿੱਚ ਬੜੇ ਸੀਨੀਅਰਸ ਨੇ ਜਿਨ੍ਹਾਂ ਦੀ ਤੁਸੀਂ ਮਦਦ ਕਰ ਸਕਦੇ ਹੋ ਔਰ ਉਹਨਾਂ ਦੇ ਵਿੱਚ ਆਪਣਾ ਜਿਹੜਾ ਇਹ ਦੱਸ ਸਕਦੇ ਹੋ ਕਿ ਅਗਰ ਤੁਹਾਡੀ ਕੋਈ ਇਸ ਪ੍ਰਕਾਰ ਦੀ ਐਜੂਕੇਟ ਕਰਨ ਵਾਲੀ ਗੱਲ ਹੈ ਕਿ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਦੱਸ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਜਿਹੜੇ ਸਕੈਮਰ ਨੇ ਉਹ ਤੁਹਾਨੂੰ ਠੱਗੀ ਲਾ ਸਕਦੇ ਆ, ਤਾਂ ਤੁਸੀਂ ਆਹ ਗੱਲ ਦਾ ਜਿਹੜਾ ਖਿਆਲ ਆ ਉਹ ਜ਼ਰੂਰ ਰੱਖਣਾ ਤੁਹਾਨੂੰ ਚਾਹੀਦਾ। ਔਰ ਬਹੁਤ ਸਾਰੀਆਂ ਜਿੱਥੇ ਨਾ ਅੱਛਾ ਨਾ ਕਾਫੀ ਜ਼ਿਆਦਾ ਵੱਡੀਆਂ ਡਿਵੈਲਪਮੈਂਟਸ ਨੇ, ਜਿਵੇਂ ਵੱਡੀਆਂ ਅਪਾਰਟਮੈਂਟਸ ਨੇ, ਉਹਨਾਂ ਦੇ ਵਿੱਚ ਰਹਿਣ ਵਾਲੇ ਜਿਹੜੇ ਖਾਸ ਤੌਰ ਦੇ ਉੱਤੇ ਜਿਹੜੇ ਸੀਨੀਅਰਸ ਨੇ ਉਹਨਾਂ ਨੂੰ ਬਹੁਤ ਸਾਰੀਆਂ ਸਟਾਰਟਾਸ ਨੇ ਜਿਹੜੀਆਂ ਇਸ ਤਰ੍ਹਾਂ ਦੇ ਮੌਕੇ ਬਹਾਲ ਕਰਾਉਂਦੀਆਂ ਨੇ, ਜਿੱਥੇ ਜਿਸ ਤਰ੍ਹਾਂ AGMJ ਹੁੰਦੀ ਆ ਤਾਂ ਉਹਦੇ ਵਿੱਚ ਇਕੱਠੇ ਕਰਕੇ ਜਿਹੜੇ ਸੀਨੀਅਰਸ ਨੇ ਉਹਨਾਂ ਨੂੰ ਦੱਸਿਆ ਜਾਂਦਾ ਹੈ, ਜਾਂ ਵੈਸੇ ਕਿਸੇ ਨੇ ਇਕੱਠੇ ਕਰਕੇ ਉਹਨਾਂ ਨੂੰ ਦੱਸਿਆ ਜਾਂਦਾ ਵੀ ਆਹ ਲੇਟੈਸਟ ਜਿਹੜੇ ਨੇ ਆਹ ਚੀਜ਼ਾਂ ਨੇ ਜਿਨ੍ਹਾਂ ਤੋਂ ਤੁਸੀਂ ਆਪਣੇ ਆਪ ਨੂੰ ਬਚਾ ਕੇ ਰੱਖਣਾ। ਇਸ ਤਰ੍ਹਾਂ ਦੀ ਜ਼ਰੂਰਤ ਹੈ। ਕਾਰਨ ਇਹ ਹੈ ਕਿ ਚਾਹੇ ਘੱਟ ਗਿਣਤੀ ਦੇ ਲੋਕ ਹੋਣ ਚਾਹੇ ਵੱਧ ਗਿਣਤੀ ਦੇ ਲੋਕ ਹੋਣ, ਸਕੈਮਰ ਤਾਂ ਸਾਰਿਆਂ 'ਚ ਨੇ। ਔਰ ਖਾਸ ਤੌਰ ਦੇ ਉੱਤੇ ਅੱਜ ਦਾ ਯੁੱਗ ਜਿਹੜਾ ਹੈ ਜਿੱਥੇ ਕਿ ਕਹਿੰਦੇ ਚਿੱਟਾ ਹੋ ਗਿਆ ਲਹੂ, ਉਹ ਹਾਲ ਹੈ। ਕਈ ਦਫਾ ਆਪਣੇ ਹੀ ਸਭ ਤੋਂ ਜ਼ਿਆਦਾ ਲੁੱਟਣ ਦੀ ਜਿਹੜੀਆਂ ਕੋਸ਼ਿਸ਼ਾਂ ਨੇ ਹੀ ਨਹੀਂ ਕਰਦੇ ਬਲਕਿ ਲੁੱਟ ਹੀ ਲੈਂਦੇ ਆ। ਕਿਸੇ ਵੀ ਵਿਅਕਤੀ ਨੂੰ ਡਰਾ ਕੇ, ਧਮਕਾ ਕੇ ਜਾਂ ਇਮੋਸ਼ਨਲੀ ਐਕਸਪਲੋਇਟ ਕਰਕੇ ਵਕਤੀ ਤੌਰ ਤੇ, ਲੰਮੇ ਤੌਰ ਤੇ ਜਾਂ ਫਿਰ ਚਿਰ ਸਥਾਈ ਸਮੇਂ ਦੇ ਲਈ, ਉਹ ਸਾਰੇ ਸਕੈਮਰ ਹੀ ਨੇ। ਕਿੰਨੀ ਦਫਾ, 1-2 ਦਫਾ ਆਪਾਂ ਨੇ ਕਿੰਨਾ ਜ਼ਿਕਰ ਕੀਤਾ, ਸਾਡੇ ਆਪਣੇ ਸੀਨੀਅਰਸ ਨੇ ਤੇ ਕੋਈ ਸੀਨੀਅਰ ਸੁਖਨਾ ਫੈਸਿਲਿਟੀ ਹੈ ਸਾਡੀ ਜਿਹੜੀ ਪਿਕਸ ਦੀ ਹੈ, ਔਰ ਉਸ ਫੈਸਿਲਿਟੀ ਦੇ ਵਿੱਚ ਪ੍ਰੋਗਰੈਸਿਵ ਇੰਟਰਕਲਚਰ ਸਰਵਿਸਿਜ਼ ਸੁਸਾਇਟੀ ਦੀ ਹੈ ਜਿਹੜੀ, ਉਹਦੇ ਵਿੱਚੋਂ ਸਾਨੂੰ ਕਿੰਨੀ ਤਰ੍ਹਾਂ ਦੇ ਖਬਰਾਂ ਨੇ ਜਿਹੜੀਆਂ ਸਾਹਮਣੇ ਆਈਆਂ ਨੇ। ਚਾਹੇ ਉਹ ਫਾਰਮੇਸੀਜ਼ ਨੇ ਜਿਹੜੀਆਂ ਉਹਨਾਂ 'ਚੋਂ ਦਵਾਈ ਲੈਣ ਵਾਲੀ ਗੱਲ ਹੈ, ਦੈਟ ਇਜ਼ ਆਲਸੋ ਸਕੈਮ। ਉਹਦੀ ਜਸਟੀਫਿਕੇਸ਼ਨ ਕੋਈ ਜਿਵੇਂ ਮਰਜ਼ੀ ਦੇਈ ਜਾਵੇ, ਜਦੋਂ ਕਿਸੇ ਵੀ ਵਿਅਕਤੀ ਨੂੰ ਆਪਣੀ ਮਰਜ਼ੀ ਦੇ ਨਾਲ ਆਪਣੀ ਥਾਂ ਤੋਂ, ਆਪਣੀ ਫਾਰਮੇਸੀ ਤੋਂ ਦਵਾਈ ਮੰਗਵਾਉਣ ਦੀ ਜਿਹੜਾ ਫੈਸਲਾ ਉਸ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਪ੍ਰਭਾਵ ਪਾਇਆ ਜਾਵੇ, ਦੈਟ ਇਜ਼ ਅ ਸਕੈਮ। ਇੱਕ ਤੁਹਾਡੇ ਨਾਲ ਕੇਸ ਹੋਰ ਵੀ ਸਾਂਝਾ ਕੀਤਾ ਸੀ ਜਿੱਥੇ ਕੈਂਸਰ ਸੁਸਾਇਟੀ ਨੂੰ ਆਸ਼ਾ ਨਾ ਡੋਨੇਸ਼ਨ ਦੇਣੀ ਸੀ ਬਜ਼ੁਰਗਾਂ ਨੇ, ਔਰ ਉਹਨਾਂ ਨੂੰ ਕਿਸ ਪ੍ਰਕਾਰ ਇਮੋਸ਼ਨਲੀ ਸਕੈਮ ਹੀ ਕੀਤਾ ਗਿਆ ਕਿ ਨਹੀਂ ਤੁਸੀਂ ਬਾਹਰ ਕਿਉਂ ਦੇਣੀ ਹੈ ਜੀ ਕੈਂਸਰ ਸੁਸਾਇਟੀ ਨੂੰ ਡੋਨੇਸ਼ਨ, ਤੁਸੀਂ ਕਿਉਂ ਦੇਣੀ, ਤੁਸੀਂ ਪਿਕਸ ਨੂੰ ਦਿਓ, ਤੁਸੀਂ ਇੱਥੇ ਰਹਿ ਰਹੇ ਹੋ। ਉਹਨੂੰ ਮੈਂ ਤਾਂ ਇਮੋਸ਼ਨਲ ਬਲੈਕਮੇਲ ਵੀ ਕਹਾਂਗੀ
ਸਕੈਮ ਹੀ ਨਹੀਂ ਬਲਕਿ ਇਮੋਸ਼ਨਲ ਬਲੈਕਮੇਲ ਕਹਾਂਗੀ। वैसे दीदी आपको पता है कई तरह की स्कैमिंग्स होते हैं और कैनेडियंस लूज ऑन एवरेज ओवर $100 million a year to scams, with almost $20 million being scams against the elderly. They are just the reported scams. However, the true figure is estimated to be much higher. So you know what to look out for. Top scams targeting the elderly, according to the Canadian Anti-Fraud Centre, along with advice on how to protect yourself from them. Romance scam. ਜੀ Romance scam बहुत ज़्यादा चल रही ਬਿਲਕੁਲ है ਜ਼ਿੰਦਗੀ ਦੇ ਉਸ ਦੌਰ ਦੇ ਵਿੱਚ जी। ਜਿੱਥੇ- Scams on the elderly don't get much more heartless than this one. While this is not a scam exclusively targeting the elderly, retirees are often the victims. Scammers typically befriend their victims online, often through reputable dating sites. The scammers use fake photos and identities to fool their victim and use emails or phone calls to convince them that this is a real relationship. Often claiming to be temporarily overseas, they use grand displays of affection and professions of love. Once the scammer feels they have their victim's trust, they start to ask for money, usually because of some sort of emergency that has just come up. A 75-year-old Ontario woman lost $140,000 sending money to her online sweetheart, Ellen, who wrote her love poems and chatted to her by phone. Eventually, Ellen asked for money, saying he needed it to bribe officials after being arrested while on business in India. In spite of warnings from her financial advisor and her bank that this was probably a scam targeting the elderly, she ignored their advice before finally realizing Ellen was a fraud. $140,000 from 75-year-old. and in India. Yes. What do you have to watch for? Anyone who meet online who ask for money or to cash a check for them when you've never met them in person. Anyone who is currently overseas. Anyone who professes love for you when you've never met. Prize or lottery scams. Canadian lottery scams or prize scams target the elderly by phone, email, mail, or even social media, informing that they have won a lottery or sweepstake. Then they ask for a fee to cover taxes or legal fees. As well as stealing your money for the fee, scammers also try to get their victims' financial information so that they can access their accounts, which they then use to launder money. One 81-year-old woman in Lethbridge, Alberta, lost $250,000 due to a Canadian lottery scam after she received a letter from Bank of America telling her she had won an American sweepstake. Any lottery for which you didn't buy a ticket, watch out for it. Anyone asking you to send them money to receive a prize, don't. Counterfeit checks sent to cover cost, don't trust, don't believe. Emergency scams are the grandparent scam, which we have already discussed. This is one of the main scams targeting the elderly. Scammers will contact their victims by phone, social media, or email, claiming to be a close relative who is in some kind of trouble or emergency situation, typically involving jail or hospital, usually overseas. They ask for money to be sent usually via a money transfer service or prepaid gift cards to pay for legal bills or hospital treatment. A Kelowna, BC woman in her 70s was scammed out of $10,500 after receiving an overseas call from someone claiming to be her son, saying he was in trouble with the police. What to watch out for? Anyone claiming to be a family member overseas or a friend calling on behalf of your relative who says they are in trouble. Any unknown caller asking for information on your family member. If you're unsure if a call like this is legitimate, you may check the family member's whereabouts with other relatives before you provide any information to the caller. Service scams. There are several scams offering fake service. But when it comes to scamming the elderly online, the most common one is when someone claims to represent a computer company such as Microsoft. They tell their victims that the computer has been hacked and they need technical support. The scammer then demands a fee for this service. They try and get the victim's credit card and also attempt to get remote access to their computer so they can steal more funds,
Sometimes they will hold a computer's data hostage and demand a ransom for its release. The police are constantly trying to close down people scamming the elderly, many of whom are based overseas. In late 2018, Indian police arrested 63 suspects who were posing as tech support workers for several companies such as Microsoft, Apple, and targeting North Americans. What do you have to watch out for? Any service calls that are unsolicited, any pop-ups or website telling you to call a service number, anyone asking for payment with Bitcoin or gift card. What other scams to be aware of? Although not just a scam against the elderly, the CRA scam is worth mentioning because it is so widespread. The RCMP estimate it has cost thousands of taxpayers around 15 million. Scammers call people's home posing as Canada revenue agents. They're often aggressive and state that you have unpaid taxes that need to be paid immediately and give a number to call. Threats include arrest, deportation, a lien on assets and bank accounts, and other undisclosed legal consequences until you pay what you owe. Some scammers will send email or text messages telling you to click on a link to get your refund, that you are accused of tax evasion or an investigation has been started on your claim. The aim is to gather your personal information or extort money from you, often in a form of Bitcoin or prepaid credit gift cards. It is important not to click on any link sent or provide any personal information to these scammers. Another common scam is one that involves a phone call, text, or email asking you to verify your banking details. It sometimes tells you that your card or account has been disabled for security reasons and then gives a link to click on to enable it. A couple in Nova Scotia were victims of the scam and lost $3,000. Make sure to confirm these calls, emails, or texts are legal before opening or responding. If you're not sure, you can check with your bank directly. How to report a scam? If you have become a victim of a scam, gather all the information you can relating the scam and contact your local police. Then report it to the Canadian anti-fraud system. When it comes to scam prevention for Canadians, Canada's anti-fraud center sites also has up-to-date tips on protecting yourself from all known current scams. It is important to educate yourself and your loved ones about this so that they can protect your assets. If you come across a scam against the elderly, if you or a loved one are contacted by scammers but don't fall for it, you should also report this to the Canadian Anti-Fraud Centre as well as the Better Business Bureau. This scam tracker has details of all new scams that are reported to the site. The best way to guard against fraudulent scams is to verify everything. Don't buy into any unsolicited products or service offers or appeals for money. Do your research, talk to someone about it, and ask for advice. Never divulge personal and private information like passwords, PIN numbers, or banking information, as this can lead to credit card or bank account fraud. Just remember, when it comes to scam prevention for Canadians, a general rule is to act on the side of caution. And if you aren't sure, ask for help. Ask for help. खैर, we'll be right back after a quick commercial break. जरूर साथ देते रहिए, सुनते रहिए www.mwlive.ca. हेलो ਤੁਸੀਂ ਕਿੱਥੇ ਹੋ ਕੰਮ ਤੇ ਆ ਯਾਰ ਦੱਸ ਮੇਰੀ ਗੱਡੀ ਦਾ ਨਾ 100